जय बंदन सिमरो ओख निकंदन एक बहुत अमरदास गुर हिर द्यामो जी हिर जी गुरु राम दास गुण गुरु अर्जन बिघ्नन के नासक बिघ्नन के हर गोविंद शुभ मत पर श्री हर राय नमो कर जोरी ओंकार श्री हर कृष्ण मनाओ बहो तेग बहादुर परम कृपाला जी परम कृपाला श्री गुरु गोविंद सिंह बेसाला तरों तरा पर पुन पुन सीसा वाहिगुरु पुन पुन सीसा भक्तों बार बार जगदी एक अंकार सतगुरु ते प्रसाद सच वाहिगुरु जी की फतेह है बिघ्न विनाशन जिसमें अमृत ज्ञान है माणक भगत गुरु ग्रंथ साहिब उदत बंदों करियन कहां बुद्ध प्रभ तुच्छ हमारी वर्ण सके महिमा जो तिहारी हम ना सकत कर सिफत तुम आप रहो तुम कथा हम ना सकत कर सिफत तुम्हारी आप लेहो तुम कथा सुधारी सतनाम श्री वाहिगुरु साहिब जी दोहरा निरपै होए हित साम के गुर ढिग चढ़ियो वजीर पीम चंद चित चटपटी बड़ी चिंत नहतीर वाहिगुरु जी का खालसा वाहिगुरु जी की फतेह परम सम्मान जो गुरु की साजी नवाजी हुई गुरु रूप गुरु खालसा साध संगत जी आप जी अत्यंत बड़पागे हो जो के सतगुरु साहब श्री गुरु ग्रंथ साहब जी दे पवित्र चरणा विच महान शहीदां सिंघां नूं याद कर रहे हो अमर शहीद संत बाबा जगीर सिंह जी और अमर शहीद बाबा संता सिंह जी जिन्हां महापुरशां ने मुगल काल वेले जदों साध संगत जी साडे देश दीआं धीआं भैणां नूं चुक के पठान लै जांदे सन ते जा के गजनी काबल कंधार बलख बुखारे वल टके टके ते वेच दिंदे सन उन्हां जालमां दे नाल टक्कर लई उन्हां जालमां नाल जूझदे होए बाबा संता सिंह जी ते बाबा जगीर सिंह जी ने लगभग 300 साल पहला शहीदी प्राप्त कीती सी उन्हां शहीदां सिंघां नूं आपां याद कर रहे हां हर साल दी तरह संत बाबा कुलदीप सिंह जी सचखंड वासी महापुरशां दे दसे अनुसार उन्हां दी प्रेरणा अनुसार गुरमुख प्यारे उन्हां दे बच्चे उन्हां दीआं संगतां सारियां रल के आपां श्री अखंड पाठ साहिब आरंभ करांदे हां पिछले साल भी दास नूं हाजरी भरन दा सुभाग प्राप्त होया सी और ऐतकी भी शहीदां सिंघां ने किरपा कीती है आप ही बुला लिया है क्योंकि शहीदां सिंघां दी किरपा दे नाल ही सारे कार्ज हुंदे है महाराज सच्चे पातशाह जी ने कलगीधर जी ने गुर प्रताप सूरज विच जिक्र आउंदा है भी सब तों वध के जिहड़ी पावर है जिहड़ी अथॉरिटी है उह शहीदां सिंघां नूं दित्ती है 96 करोड़ शहीद सिंह महाराज कहिंदे साडे पहरे विच चलदे हन उहनां शहीदी फौजां दे विच इतनियां ताकतां हन जो चाहण सो कर सकदियां हन सो शहीदां सिंघां नूं याद कर रहे हां उन्हां दीआं खुशियां बख्शिशां लै रहे हां
ਤੇ ਲੜੀਵਾਰ ਜਿਹੜੀ ਕਥਾ ਚੱਲ ਰਹੀ ਹੈ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਦੀ ਉਹਦਾ ਵੀ ਆਨੰਦ ਮਾਣੀਏ। ਕੱਲ ਸੰਗਤਾਂ ਨੇ ਸਰਵਣ ਕੀਤਾ ਸੀ ਕਿ ਗੁਰੂ ਕਲਗੀਧਰ ਪਾਤਸ਼ਾਹ ਪੌਂਟੇ ਸਾਹਿਬ ਬਿਰਾਜਮਾਨ ਹਨ ਤੇ ਕਹਿਲੂਰ ਦਾ ਰਾਜਾ ਭੀਮ ਚੰਦ ਆਪਣੇ ਪੁੱਤਰ ਅਜਮੇਰ ਚੰਦ ਦੀ ਬਰਾਤ ਲੈ ਕੇ ਕਹਿਲੂਰ ਰਿਆਸਤ ਵਿੱਚੋਂ ਸ੍ਰੀ ਨਗਰ ਗੜਵਾਲ ਟੀਰੀ ਜੋ ਹੇਮਕੁੰਡ ਸਾਹਿਬ ਦੇ ਰਸਤੇ ਵਿੱਚ ਰਾਜਾ ਫਤਿਹ ਸ਼ਾਹ ਦਾ ਇੱਕ ਸ਼ਹਿਰ ਹੈ ਸ੍ਰੀ ਨਗਰ, ਉੱਥੋਂ ਦੇ ਰਾਜੇ ਫਤਿਹ ਸ਼ਾਹ ਦੀ ਲੜਕੀ ਨਾਲ ਆਪਣੇ ਪੁੱਤਰ ਅਜਮੇਰ ਚੰਦ ਨੂੰ ਵਿਆਹਣ ਜਾ ਰਿਹਾ ਹੈ ਤੇ ਗੁਰੂ ਘਰ ਨਾਲ ਵੈਰ ਰੱਖਦਾ, ਈਰਖਾ ਰੱਖਦਾ, ਇਸ ਕਰਕੇ ਬੜੀਆਂ ਭਾਰੀ ਫੌਜਾਂ ਲੈ ਕੇ ਤੁਰ ਪਿਆ ਵਿਆਹ ਦੇ ਬਹਾਨੇ। ਕਹਿ ਤਾਂ ਰਿਹਾ ਸੀ ਵੀ ਮੈਂ ਬਰਾਤ ਲੈ ਕੇ ਜਾ ਰਿਹਾ, ਪਰ ਬਰਾਤ ਦੇ ਬਹਾਨੇ ਫੌਜਾਂ ਲੈ ਕੇ ਜਾ ਰਿਹਾ ਸੀ ਵੀ ਜਦੋਂ ਵਿਆਹ ਤੋਂ ਵਾਪਸ ਆਵਾਂਗਾ ਤੇ ਗੁਰੂ ਗੋਬਿੰਦ ਸਿੰਘ ਦਾ ਡੇਰਾ ਉਜਾੜ ਦਿਆਂਗਾ, ਗੁਰੂ ਨੂੰ ਮਾਰ ਦਿਆਂਗਾ ਜਾਂ ਗੁਰੂ ਦਾ ਡੇਰਾ ਲੁੱਟ ਲਵਾਂਗਾ। ਇਹ ਮਾੜੇ ਮਨਸੂਬੇ ਨਾਲ ਇਤਨੀਆਂ ਫੌਜਾਂ ਲੈ ਕੇ ਆਇਆ, ਜਦੋਂ ਨਾਂਹ ਟੱਪ ਕੇ ਪੌਂਟੇ ਸਾਹਿਬ ਦੇ ਲਾਗੇ ਪਹੁੰਚਿਆ ਤਾਂ ਅੱਗੇ ਗੁਰੂ ਸਾਹਿਬ ਜੀ ਦੀਆਂ ਛਾਉਣੀਆਂ, ਗੁਰੂ ਸਾਹਿਬ ਦੀਆਂ ਫੌਜਾਂ, ਗੁਰੂ ਸਾਹਿਬ ਜੀ ਦੇ ਕਿਲੇ ਨਜ਼ਰ ਆਏ। ਜਦੋਂ ਮੋਰਚੇਬੰਦੀ ਵੇਖੀ ਤਾਂ ਫਿਰ ਡਰ ਗਿਆ, ਕਹਿਣ ਲੱਗਾ ਇੱਥੋਂ ਤੇ ਲੰਘਣਾ ਔਖਾ ਹੈ, ਮੈਂ ਤਾਂ ਆਪਣੇ ਪੁੱਤਰ ਦਾ ਵਿਆਹ ਕਰਨ ਜਾ ਰਿਹਾ, ਜੇ ਵਿਆਹ ਤੋਂ ਪਹਿਲਾਂ ਲੜਾਈ ਹੋ ਗਈ ਤੇ ਸਾਡਾ ਨੁਕਸਾਨ ਬੜਾ ਹੋਵੇਗਾ, ਕੋਈ ਬੰਦਾ ਸਾਡਾ ਮਾਰਿਆ ਗਿਆ ਤੇ ਵਿਆਹ ਵਿੱਚ ਬੇਰਸੀ ਹੋਵੇਗੀ। ਆਪਣੇ ਵਜ਼ੀਰਾਂ ਨੂੰ, ਮੰਤਰੀਆਂ ਨੂੰ, ਸਲਾਹਕਾਰਾਂ ਨੂੰ ਪੁੱਛਣ ਲੱਗਾ ਹੁਣ ਕੀ ਕਰੀਏ। ਰਾਜਾ ਕੇਸਰੀ ਚੰਦ ਤੇ ਗੋਪਾਲ ਚੰਦ ਸ਼ਰਾਰਤੀ ਕਿਸਮ ਦੇ ਬੰਦੇ ਸਨ, ਉਹ ਕਹਿਣ ਲੱਗੇ ਆਪਾਂ ਲੜ ਕੇ ਲੰਘ ਚੱਲਣੇ ਆ। ਭੀਮ ਚੰਦ ਕਹਿੰਦਾ ਲੜ ਕੇ ਲੰਘਣਾ ਔਖਾ ਹੈ, ਗੁਰੂ ਗੋਬਿੰਦ ਸਿੰਘ ਬੜਾ ਯੋਧਾ ਹੈ, ਛੇਤੀ ਕੀਤਿਆਂ ਸਾਨੂੰ ਲੰਘਣ ਨਹੀਂ ਦੇਣ ਲੱਗਾ, ਤੇ ਜੇ ਅਸੀਂ ਲੰਘ ਵੀ ਗਏ ਤਾਂ ਕੋਈ ਜਾਨੀ ਮਾਲੀ ਨੁਕਸਾਨ ਕਰਾ ਕੇ ਲੰਘਾਂਗੇ, ਉਹਦੇ ਨਾਲੋਂ ਚੰਗਾ ਵੀ ਸੁਲਾ ਸਫਾਈ ਨਾਲ ਲੰਘ ਚੱਲੀਏ। ਇਹਨੇ ਆਪਣੇ ਮੰਤਰੀ ਨੂੰ ਤਿਆਰ ਕੀਤਾ ਦੇਵੀ ਦਾਸ ਨੂੰ ਵੀ ਜਾ ਕੇ ਗੁਰੂ ਜੀ ਨੂੰ ਬੇਨਤੀ ਕਰ ਸਾਨੂੰ ਰਸਤਾ ਦੇ ਦੇਣ। ਇਹ ਹੁਣ ਮੰਤਰੀ ਜਿਹੜਾ ਰਾਜੇ ਭੀਮ ਚੰਦ ਦਾ ਵਜ਼ੀਰ, ਇਹ ਦਸਵੇਂ ਪਾਤਸ਼ਾਹ ਕੋਲ ਰਸਤਾ ਮੰਗਣ ਪੌਂਟੇ ਸਾਹਿਬ ਪਹੁੰਚਿਆ। ਉਹ ਕਥਾ ਪ੍ਰੇਮ ਨਾਲ ਸਾਰੀਆਂ ਸੰਗਤਾਂ ਸਰਵਣ ਕਰੋ, ਸੁਰਤੀਆਂ ਬਿਰਤੀਆਂ ਪੌਂਟਾ ਸਾਹਿਬ ਲੈ ਚੱਲੋ ਜਮੁਨਾ ਦੇ ਕਿਨਾਰੇ ਤੇ, ਉੱਥੇ ਬਾਜਾਂ ਵਾਲੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸੁਰਤੀ ਜੋੜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ, ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਦੋਹਰਾ ਨਿਰਭੈ ਹੋਏ ਹਿਕ ਸਾਮ ਕੇ। ਕਹਿੰਦੇ ਗੁਰੂ ਦੀ ਸ਼ਰਨ ਲੈਣ ਵਾਸਤੇ, ਗੁਰੂ ਦੀ ਸ਼ਰਨ ਪੈਣ ਵਾਸਤੇ ਨਿਰਭੈ ਹੋ ਕੇ ਗੁਰ ਢਿੱਗ ਚੜਿਓ ਵਜ਼ੀਰ। ਰਾਜਾ ਭੀਮ ਚੰਦ ਦਾ ਵਜ਼ੀਰ ਦੇਵੀ ਦਾਸ 20 ਬੰਦੇ ਨਾਲ ਲੈ ਕੇ ਤੁਰਿਆ ਹੈ। ਭੀਮ ਚੰਦ ਚਿਤ ਚਟਪਟੀ, ਰਾਜੇ ਭੀਮ ਚੰਦ ਦੇ ਮਨ ਵਿਚ ਚਟਪਟੀ ਖਟਪਟੀ ਚੱਲ ਰਹੀ ਹੈ, ਪਤਾ ਨੀ ਗੁਰੂ ਨੇ ਰਸਤਾ ਦੇਣਾ ਕਿ ਨਹੀਂ ਦੇਣਾ, ਪਤਾ ਨੀ ਲੜਾਈ ਨਾ ਹੋ ਜਾਵੇ, ਵਿਆਹ ਦੇ ਵਿਚ ਵਿਘਨ ਨਾ ਪੈ ਜਾਵੇ। ਰਾਜੇ ਭੀਮ ਚੰਦ ਨੂੰ ਸਾਧ ਸੰਗਤ ਜੀ ਚੈਨ ਨਹੀਂ ਆਉਂਦਾ, ਕਿਉਂਕਿ ਪਾਪੀ ਬੰਦੇ ਨੂੰ ਕਦੀ ਸੁੱਖ ਮਿਲਦਾ ਹੀ ਨਹੀਂ। ਜੇ ਗੁਰੂ ਘਰ ਨਾਲ ਬੁਰਾ ਵਿਹਾਰ ਕਰਦਾ ਸੀ ਤੇ ਅੱਜ ਆਪ ਬੜੀ ਪਰਿਸਥਿਤੀ ਚ ਫਸ ਗਿਆ ਹੈ, ਕਸੂਤੀ ਜੀ ਹਾਲਾਤ ਹੈ। ਇੱਕ ਪਾਸੇ ਰਸਤਾ ਹੋਰ ਕੋਈ ਨਹੀਂ, ਰਸਤਾ ਇਹੀ ਹੈ ਪੌਂਟਾ ਸਾਹਿਬ ਤੋਂ ਲੰਘਣਾ ਪੈਣਾ, ਤੇ ਅੱਗੇ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਫੌਜਾਂ ਬੈਠੀਆਂ ਨੇ, ਉਹਨਾਂ ਨੇ ਫੌਜਾਂ ਨੂੰ ਲੰਘਣ ਨਹੀਂ ਦੇਣਾ। ਰਾਜੇ ਭੀਮ ਚੰਦ ਨੂੰ ਇਹੀ ਚਿੰਤਾ ਖਾਈ ਜਾਂਦੀ ਹੈ, ਵੱਡੀ ਚਿੰਤ ਨਹੀਂ ਧੀਰ, ਚਿੰਤਾ ਵੱਧਦੀ ਜਾ ਰਹੀ ਹੈ ਤੇ ਮਨ ਨੂੰ ਧੀਰਜ ਨਹੀਂ ਆਉਂਦਾ, ਹੌਸਲਾ ਨਹੀਂ ਆਉਂਦਾ। ਚੌਪਈ ਕਲਗੀਧਰ ਬੜ ਤੇਜ ਪ੍ਰਤਾਪੀ, ਮਨ ਦੇ ਵਿਚ ਭੀਮ ਚੰਦ ਸੋਚਦਾ ਕਿ ਗੁਰੂ ਗੋਬਿੰਦ ਸਿੰਘ ਕਲਗੀਧਰ ਜੀ ਬੜਾ ਤੇਜ ਪ੍ਰਤਾਪ ਰੱਖਦੇ ਹਨ, ਬੜੇ ਸੂਰਮੇ ਹਨ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਨਹੀਂ ਨੂਨਤਾ ਸਹੇ ਕਦਾਪੀ, ਉਹ ਕਦੀ ਵੀ ਕਿਸੇ ਦੀ ਈਨ ਨਹੀਂ ਮੰਨਣ ਵਾਲੇ, ਕਿਸੇ ਦੇ ਅੱਗੇ ਝੁਕਣ ਵਾਲੇ ਨਹੀਂ ਹਨ, ਬਲਕਿ ਉਹ ਬੜੇ ਦਿਲ ਦਲੇਰ ਹਨ, ਬੜੇ ਸੂਰਮੇ ਹਨ। ਕਿਮ ਹੋਇਆ ਹੈ ਕਿਮ ਉਲੰਘੇ ਆਗੇ, ਕੀ ਬਣੇਗਾ ਹੁਣ, ਅਸੀਂ ਪੌਂਟੇ ਤੋਂ ਕਿਵੇਂ ਲੰਘਾਂਗੇ, ਗੁਰੂ ਸਾਨੂੰ ਰਸਤਾ ਪਤਾ ਨੀ ਦੇਵੇਗਾ ਕਿ ਨਹੀਂ ਦੇਵੇਗਾ। ਮਹਾ ਬਿਘਨ ਹੋਏ ਜੇ ਰਣ ਜਾਗੇ, ਜੇ ਕਿਤੇ ਇੱਥੇ ਪੌਂਟੇ ਚ ਲੜਾਈ ਹੋ ਗਈ ਸਾਡਾ ਵਿਆਹ ਤਾਂ ਵਿੱਚ ਹੀ ਰਹਿ ਜਾਏਗਾ, ਬੜਾ ਵਿਘਨ ਪਵੇਗਾ। ਗਿਰਪਤ ਮੇਲ ਬਿਖੈ ਗਨ ਆਏ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਨਾਲ ਮੈਂ ਲੜਾਈ ਹੁਣ ਨਹੀਂ ਕਰਨੀ ਚਾਹੁੰਦਾ,
ਉਹਦਾ ਕਾਰਨ ਹੈ ਮੇਰੇ ਨਾਲ ਜਿਹੜੇ ਰਾਜੇ ਆਏ ਨੇ ਇਹਦਾ ਵਿਆਹ ਵਿੱਚ ਸ਼ਾਮਿਲ ਹੋਣ ਵਾਸਤੇ ਮੇਰੇ ਪੁੱਤਰ ਦਾ ਵਿਆਹ ਵੇਖਣ ਆਏ ਨੇ ਮੇਲੀ ਬਣ ਕੇ ਬਰਾਤੀ ਬਣ ਕੇ ਹਟਹੇ ਕੁਸ਼ਲ ਸੋ ਨਰ ਸਮੁਦਾਏ ਮੈਂ ਤਾਂ ਇਹੀ ਸੁਖਣਾ ਸੁਖਦਾ ਆ ਵੀ ਸੁਖਾਂ ਦੇ ਨਾਲ ਵਿਆਹ ਹੋ ਜਾਵੇ ਇੱਕ ਵਾਰੀ ਮੇਰੇ ਪੁੱਤਰ ਦਾ ਤੇ ਸੁਖਾਂ ਨਾਲ ਡੋਲੀ ਲੈ ਕੇ ਵਾਪਸ ਪਰਤੀਏ ਗਾਵੇ ਗੀਤ ਉਛਾਹੇ ਵਿਸਾਲਾ ਕਿਉਂਕਿ ਵਿਆਹ ਦੇ ਖੁਸ਼ੀ ਦੇ ਗੀਤ ਗਾਣੇ ਨੇ ਘੋੜੀਆਂ ਗਾਣੀਆਂ ਨੇ ਕਿਤੇ ਸੁਖਾਂ ਦੇ ਸਮੇਂ ਵਿੱਚ ਸਾਨੂੰ ਇੱਥੇ ਵਹਿਣ ਨਾ ਪਾਣੇ ਪੈ ਜਾਣ ਰੋਣਾ ਪਿੱਟਣਾ ਨਾ ਪੈ ਜਾਵੇ ਕਰਬੋ ਜੰਗ ਸ਼ੋਕ ਕੀ ਸਾਲਾ ਕਿਉਂਕਿ ਜਿਹੜੀ ਲੜਾਈ ਹੈ ਜੰਗ ਹੈ ਇਹ ਤਾਂ ਸ਼ੋਕ ਦਾ ਘਰ ਹੈ ਜਿੱਥੇ ਲੜਾਈ ਹੋਵੇਗੀ ਉੱਥੇ ਰੋਣਾ ਪਿੱਟਣਾ ਨਾ ਪਏਗਾ ਕੀ ਪਤਾ ਕੌਣ ਮਾਰਿਆ ਜਾਵੇ ਰਾਜੇ ਵੀ ਮਾਰੇ ਜਾ ਸਕਦੇ ਆ ਲੜਾਈ ਚ ਵਜ਼ੀਰ ਵੀ ਮਾਰੇ ਜਾ ਸਕਦੇ ਆ ਰਾਜੇ ਦਾ ਖਾਸ ਪਰਿਵਾਰ ਦਾ ਕੋਈ ਜੀ ਮਾਰਿਆ ਜਾ ਸਕਦਾ ਫਿਰ ਬੜਾ ਭਾਰੀ ਦੁੱਖ ਹੁੰਦਾ ਹੈ ਨਿਜ ਨਿਜ ਡੇਰੇ ਟਿਕੈ ਪਹਾੜੀ ਕਹਿੰਦੇ ਪਹਾੜੀ ਆਪਣੇ ਆਪਣੇ ਡੇਰਿਆਂ ਵਿੱਚ ਟਿਕ ਗਏ ਹਨ ਆਏ ਵਜ਼ੀਰ ਤੇ ਠੰਨ ਹੈ ਤਿਆਰੀ ਕਹਿੰਦੇ ਵਜ਼ੀਰ ਚੱਲਿਆ ਗੁਰੂ ਗੋਬਿੰਦ ਸਿੰਘ ਜੀ ਕੋਲ ਗਿਆ ਹੈ ਪੌਂਟੇ ਸਾਹਿਬ ਜੇ ਕਲਗੀਧਰ ਜੀ ਨੇ ਰਸਤਾ ਦੇ ਤਾ ਤੇ ਫਿਰ ਆਪਾਂ ਤਿਆਰੀ ਕਰਕੇ ਚੁੱਪ ਕਰਕੇ ਇਥੋਂ ਪੌਂਟੇ ਤੋਂ ਲੰਘ ਚੱਲਾਂਗੇ ਇਮ ਪ੍ਰਤੀਖਣਾ ਧਰ ਟਿਕ ਰਹੇ ਇਸ ਤਰ੍ਹਾਂ ਉਡੀਕ ਕਰ ਰਹੇ ਨੇ ਵੀ ਵਜ਼ੀਰ ਕੀ ਸੁਨੇਹਾ ਲੈ ਕੇ ਆਉਂਦਾ ਗੁਰੂ ਸਾਹਿਬ ਮਨਜ਼ੂਰੀ ਦਿੰਦੇ ਆ ਰਸਤਾ ਖੋਲਣ ਦੀ ਕਿ ਨਹੀਂ ਦਿੰਦੇ ਗੁਰ ਕਬ ਮਿਲੇ ਪਰਸ ਪਰ ਰਹੇ ਹਾਂ ਕਹਿੰਦੇ ਗੁਰੂ ਪਾਤਸ਼ਾਹ ਕਦੋਂ ਮਿਲਣਗੇ ਕਿ ਨਹੀਂ ਮਿਲਣਗੇ ਹਾਂ ਕਰਨਗੇ ਕੇ ਨਹੀਂ ਕਰਨਗੇ ਉਤ ਕਲਗੀਧਰ ਲਗੇ ਦੀਵਾਨ ਉਧਰ ਦਸਵੇਂ ਪਾਤਸ਼ਾਹ ਦਾ ਇਤਿਹਾਸ ਸੁਣੋ ਸਾਧ ਸੰਗਤ ਜੀ ਪੌਂਟਾ ਸਾਹਿਬ ਗੁਰੂ ਦਾ ਦੀਵਾਨ ਸਜਿਆ ਹੋਇਆ ਹੈ ਬੈਠੇ ਸ਼ੋਭਤ ਇੰਦਰ ਸਮਾਨ ਮਹਾਰਾਜ ਕਲਗੀਧਰ ਪਾਤਸ਼ਾਹ ਏਦਾਂ ਸੋਭਾ ਪਾ ਰਹੇ ਨੇ ਤਖ਼ਤ ਦੇ ਉੱਤੇ ਜਿਵੇਂ ਦੇਵਤਿਆਂ ਦੀ ਸਭਾ ਵਿਚ ਰਾਜਾ ਇੰਦਰ ਬੈਠਾ ਸੋਭਾ ਪਾਉਂਦਾ ਹੈ ਸੁਧ ਬਹੁਚੀ ਗਿਰਰਾਜਨ ਕੇਰੀ ਕਹਿੰਦੇ ਬਾਈ ਧਾਰ ਦੇ ਰਾਜਿਆਂ ਦੀ ਬਰਾਤ ਆ ਗਈ ਹੈ ਰਾਜੇ ਭੀਮ ਚੰਦ ਦੀ ਇਹਦਾ ਵੀ ਗੁਰੂ ਸਾਹਿਬ ਨੂੰ ਪਤਾ ਹੈ ਵਿਆਹ ਬਰਾਤ ਪਟੋਰ ਬਡੇਰੀ ਕਹਿੰਦੇ ਰਾਜਾ ਭੀਮ ਚੰਦ ਆਪਣੇ ਮੁੰਡੇ ਅਜਮੇਰ ਚੰਦ ਦੀ ਬਰਾਤ ਲੈ ਕੇ ਬਹੁਤ ਵੱਡੀ ਫੌਜ ਲੈ ਕੇ ਆਇਆ ਹੈ ਦਿਲ ਵਿਚ ਰਾਜੇ ਦੇ ਬੇਈਮਾਨੀ ਸੀ ਵੀ ਬਰਾਤ ਦੇ ਬਹਾਨੇ ਫੌਜ ਲੈ ਜਾਂਗਾ ਜਦੋਂ ਲੜਕੇ ਨੂੰ ਵਿਆਹ ਕੇ ਵਾਪਸ ਆਵਾਂਗਾ ਫਿਰ ਗੁਰੂ ਦਾ ਡੇਰਾ ਲੁੱਟਾਂਗਾ ਪਰ ਇੱਥੇ ਉਲਟਾ ਕੰਮ ਹੋ ਗਿਆ ਜਾਂਦਿਆਂ ਹੀ ਰਸਤਾ ਬੰਦ ਹੁਣ ਕੀ ਕਰੀਏ ਹੁਣ ਗੁਰੂ ਗੋਬਿੰਦ ਸਿੰਘ ਨਾਲ ਲੜਨ ਦਾ ਮੌਕਾ ਨਹੀਂ ਹੈ ਭਰਿਓ ਸਮੀਪ ਆਨ ਕਰ ਡੇਰਾ ਗੁਰੂ ਕਲਗੀਧਰ ਜੀ ਨੂੰ ਉਧਰੋਂ ਪਤਾ ਲੱਗਾ ਵੀ ਰਾਜੇ ਭੀਮ ਚੰਦ ਦੀ ਫੌਜ ਦਾ ਉਹਦੀ ਬਰਾਤ ਦਾ ਡੇਰਾ ਪੌਂਟਾ ਸਾਹਿਬ ਦੇ ਨੇੜੇ ਆ ਪਿਆ ਹੈ ਗੱਜ ਬਾਜੀ ਗਨ ਸੁਪਟਨ ਕੇਰਾ ਹਾਥੀ ਘੋੜੇ ਫੌਜਾਂ ਲਾਓ ਲਸ਼ਕਰ ਤੋਪਖਾਨੇ ਨਾਲ ਲੈ ਕੇ ਆਇਆ ਹਥਿਆਰ ਲੈ ਕੇ ਆਇਆ ਰਾਜਾ ਭੀਮ ਚੰਦ ਇਸ ਹੀ ਪੰਥ ਉਲੰਘਿਓ ਚਾਹੈ ਤੇ ਇਥੋਂ ਪੌਂਟਾ ਸਾਹਿਬ ਤੋਂ ਹੀ ਲੰਘਣਾ ਚਾਹੁੰਦਾ ਹੈ ਇਥੋਂ ਹੀ ਸਾਡੇ ਕੋਲੋਂ ਲੰਘੇਗਾ ਦਲ ਬਹੁ ਸੰਘ ਨਿਰਭੈ ਉਰ ਹੈ ਤੇ ਉਹਦੇ ਨਾਲ ਫੌਜ ਬਹੁਤ ਜ਼ਿਆਦਾ ਹੈ ਤੇ ਉਹਦੇ ਫੌਜ ਦੇ ਭਰੋਸੇ ਤੇ ਕਿਸੇ ਤੋਂ ਡਰ ਨਹੀਂ ਮੰਨਦਾ ਰਾਜਾ ਭੀਮ ਚੰਦ ਸੁਣ ਬੋਲੇ ਪ੍ਰਭ ਬਹੁ ਬਲ ਭਰ ਕੇ ਸ੍ਰੀ ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਹ ਸੁਣ ਕੇ ਬੋਲੇ ਕਿਹ ਦੋਇ ਸੀਸ ਉਲੰਘੇ ਅਰ ਕੈ ਮਹਾਰਾਜ ਕਹਿੰਦੇ ਕਿਹੜੀ ਮਾਂ ਨੇ ਪੁੱਤ ਜੰਮਿਆ ਜਿਹਦੇ ਧੜ ਤੇ ਦੋ ਸਿਰ ਨੇ ਜਿਹੜਾ ਸਾਡੇ ਨੂੰ ਅੜ ਕੇ ਲੰਘੇਗਾ ਅੜ ਕੇ ਤਾਂ ਨਹੀਂ ਲੰਘਣ ਦਿੰਦੇ ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ ਇਹ ਗੁਰੂ ਘਰ ਦੀ ਖੇਡ ਹੈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਇਹੋ ਜਿਹਾ ਕਿਹੜਾ ਮਾਂ ਨੇ ਜੰਮਿਆ ਪੁੱਤ ਦੋ ਸਿਰਾਂ ਵਾਲਾ ਜਿਹਨੂੰ ਆਪਣੇ ਸਿਰ ਦੀ ਪਰਵਾਹ ਕੋਈ ਨਹੀਂ ਜੇ ਕੋਈ ਅੜ ਕੇ ਸਾਨੂੰ ਇਥੋਂ ਲੰਘਣਾ ਚਾਹੇ ਜਿੱਤ ਦੇ ਨਾਲ ਅਸੀਂ ਨਹੀਂ ਲੰਘਣ ਦਿੰਦੇ ਤਜੋ ਤਨੁਖ ਤੇ ਬਾਨ ਕਰਾਰੇ ਮਹਾਰਾਜ ਕਹਿੰਦੇ ਇਹੋ ਜਿਹਾ ਤੀਰ ਛੱਡਾਂਗੇ ਗਿਰੇ ਖੇਤ ਰਣ ਜਥਾ ਮੁਨਾਰੇ ਕਹਿੰਦੇ ਉਹਦੇ ਰਾਜੇ ਭੀਮ ਚੰਦ ਦੇ ਸੂਰਮੇ ਮੈਦਾਨੇ ਜੰਗ ਚ ਇਉਂ ਡਿੱਗਣਗੇ ਜਿਵੇਂ ਆਕਾਸ਼ੀ ਬਿਜਲੀ ਦੇ ਨਾਲ ਵੱਡੇ ਵੱਡੇ ਮੁਨਾਰੇ ਢਹਿ ਜਾਂਦੇ ਹਨ ਸੁਪਤੇ ਹੈ ਬੜੀ ਨੀਂਦ ਮਹਿ ਜੋਧਾ ਮਹਾਰਾਜ ਕਹਿੰਦੇ ਭੀਮ ਚੰਦ ਜਿਨ੍ਹਾਂ ਯੋਧਿਆਂ ਦਾ ਮਾਣ ਕਰ ਰਿਹਾ ਨਾ ਉਹ ਯੋਧੇ ਏਦਾਂ ਸੌ ਜਾਣਗੇ ਧਰਤੀ ਦੇ ਉੱਤੇ ਲੰਮੀ ਨੀਂਦ ਸਦਾ ਦੀ ਨੀਂਦ ਸਵਾ ਦਿਆਂਗੇ ਉਹਨਾਂ ਨੂੰ ਗੁਲਸਨ ਵਾਰਨ ਸਮ ਹੋਏ ਰੋਧਾ ਆ ਕਹਿੰਦੇ ਜਿਹੜੇ ਬੜੇ ਬੜੇ ਸੂਰਮੇ ਯੋਧੇ ਹਨ
ਉਹ ਮੈਦਾਨੇ ਜੰਗ ਦੇ ਵਿੱਚ ਖਤਮ ਕਰ ਦਿਆਂਗੇ। ਕਰੇ ਮਾਰ ਖੜਗਨ ਕੀ ਐਸੇ, ਜਿਵੇਂ ਬੱਦਲ ਬੱਜਰ ਪੈਂਦਾ ਨਾ ਤੇ ਪਹਾੜ ਚੂਰ ਹੋ ਜਾਂਦੇ ਨੇ ਨਾ, ਏਦਾਂ ਤੇਗਾਂ ਦੀ ਮਾਰ ਮਾਰਨਗੇ ਸਾਡੇ ਸਿੱਖ। ਤਰ ਕਾਨਨ ਕਉ ਖਾਤੀ ਜੈਸੇ, ਜਿਵੇਂ ਜੰਗਲ ਨੂੰ ਤਰਖਾਣ ਆਰੀ ਨਾਲ ਕੱਟ ਕੱਟ ਕੇ ਮੋਛੇ ਪਾ ਪਾ ਕੇ ਸੁੱਟੀ ਜਾਂਦਾ ਨਾ, ਮੋਛੇ ਪਾ ਦਿਆਂਗੇ ਤੂੰ ਪਹਾੜੀਆਂ ਦੇ। ਇੱਕ ਸੁੱਤ ਵਿਆਹ ਹੇਤ ਕੋ ਆਏ, ਇੱਕ ਪੁੱਤਰ ਵਿਆਹ ਆਇਆ ਨਾ ਰਾਜਾ ਭੀਮ ਚੰਦ, ਰਚੇ ਵਿਆਹ ਹੂਰਨ ਸਮਦਾਏ, ਮਹਾਰਾਜ ਕਹਿੰਦੇ ਇੱਕ ਪੁੱਤਰ ਦਾ ਕੀ, ਉਹਦੇ ਸਾਰਿਆਂ ਨੂੰ ਹੀ ਵਿਆਹ ਦਿਆਂਗੇ। ਕਿਹਦੇ ਨਾਲ? ਮੌਤ ਨਾਲ ਵਿਆਹ ਦਿਆਂਗੇ, ਊਰਾ ਨਾਲ ਵਿਆਹ ਕਰਾਣਗੇ, ਜਾ ਕੇ ਫਿਰ ਦੁਨੀਆਂ ਤੋਂ ਚਾਲੇ ਪਾ ਜਾਣਗੇ। ਰੁੰਡ ਮੁੰਡ ਰਨ ਬਿਖੈ ਬਿਥਾਰੋ, ਕਰੀਦਰ ਪਾਤਸ਼ਾਹ ਕਹਿੰਦੇ ਧੜਾਂ ਤੇ ਸਿਰਾਂ ਦੀਆਂ ਬਾਜੀਆਂ ਲਾ ਦਿਆਂਗੇ, ਢੇਰ ਲਾ ਜਾਂਗੇ ਵੱਢ ਵੱਢ ਕੇ ਉਹਨਾਂ ਦੇ। ਸ਼੍ਰੋਣਤ ਪੰਕ ਧਰਾ ਕਰ ਡਾਰੋ, ਮਹਾਰਾਜ ਕਹਿੰਦੇ ਉਹਨਾਂ ਦੇ ਲਹੂ ਨਾਲ ਉਹਨਾਂ ਦੀ ਚਰਬੀ ਨਾਲ ਧਰਤੀ ਤੇ ਚਿੱਕੜ ਕਰ ਦਿਆਂਗੇ। ਇਤਿਆ ਦਿਕ ਗੁਰ ਨਿਕਟ ਬਿਰਤੰਤਾ, ਇਸ ਤਰ੍ਹਾਂ ਕਰਗੀਦਰ ਪਾਤਸ਼ਾਹ ਕੋਲ ਪਹਿਲਾਂ ਹੀ ਜੋਸ਼ੀਲੀਆਂ ਗੱਲਾਂ ਹੋ ਰਹੀਆਂ ਸਨ। ਦੀਵਾਨ ਆਨੰਦ ਚੰਦ, ਦਯਾ ਰਾਮ ਇਹ ਤਾਂ ਗਏ ਹੋਏ ਸਨ ਸ੍ਰੀ ਨਗਰ, ਬਾਕੀ ਸੰਗੋ ਸ਼ਾਹ, ਜੀਤ ਮੱਲ, ਹੋਰ ਸੂਰਮੇ ਜਿਹੜੇ ਸਨ ਗੁਰੂ ਸਾਹਿਬ ਦੀ ਫੌਜ ਦੇ ਯੋਧੇ, ਉਹ ਮਹਾਰਾਜ ਦੇ ਕੋਲ ਬੰਦੂਕਾਂ ਤਿਆਰ ਕਰਕੇ ਖੜੇ ਸਨ। ਤਿਆਰ ਸੁਪਟ ਕੀਨੇ ਭਗਵੰਤਾ, ਮਹਾਰਾਜ ਨੇ ਆਪਣੀ ਬਾਕੀ ਰਹਿੰਦੀ ਫੌਜ ਜਿਹੜੀ 500 ਤਾਂ ਭੇਜ ਦਿੱਤੀ ਸੀ ਫੌਜ, ਮਹਾਰਾਜ ਨੇ ਫਤਿਹ ਸ਼ਾਹ ਦੇ ਵਿਆਹ ਤੇ ਲੜਕੀ ਵਾਲੇ ਪਾਸੇ ਸਗਨ ਦੇ ਕੇ 125,000 ਰੁਪਈਏ ਦਾ ਪੰਡਿਤ ਦਯਾ ਰਾਮ ਜੀ ਨੂੰ ਅਤੇ ਦੀਵਾਨ ਆਨੰਦ ਚੰਦ ਨੂੰ ਭੇਜਿਆ ਸੀ। ਬਾਕੀ ਜਿਹੜੀ ਫੌਜ ਸੀ ਨਾ ਸਤਿਗੁਰਾਂ ਦੀ ਪੌਂਟੇ ਸਾਹਿਬ, ਉਹ ਤਿਆਰ ਪਰ ਤਿਆਰ ਰਹਿਣ ਦਾ ਹੁਕਮ ਦੇ ਦਿੱਤਾ ਫੌਜ ਨੂੰ। ਸਨੱਦ ਬੱਧ 500 ਗਾਡੇ, 500 ਯੋਧੇ ਸਨੱਦ ਬੱਧ ਹੋ ਕੇ ਢਾਲਾਂ ਤਲਵਾਰਾਂ ਬੰਦੂਕਾਂ ਬਰਛੇ ਸਜਾ ਕੇ, ਕੋਸ ਅਗਾਰੀ ਕੀ ਨਸ ਠਾਂਡੇ, ਸ੍ਰੀ ਪੌਂਟਾ ਸਾਹਿਬ ਤੋਂ ਜਿਹੜਾ ਨਾਹਣ ਵਾਲੇ ਪਾਸੇ ਰਸਤਾ ਜਾਂਦਾ, ਉਥੋਂ ਦੋ ਰਸਤੇ ਫਟ ਜਾਂਦੇ ਪੌਂਟੇ ਦੋਰਾ ਨੂੰ ਆਓ ਨਾ, ਤਾਂ ਇੱਕ ਤਾਂ ਰਸਤਾ ਜਮੁਨਾ ਨਗਰ ਜਗਾਦਰੀ ਅੰਬਾਲੇ ਵੱਲ ਇਧਰੋਂ ਆਉਂਦਾ, ਇੱਕ ਵਾਇਆ ਨਾਹਣ ਆਉਂਦਾ, ਉਹ ਜਿੱਥੇ ਮੋੜ ਹੈ ਨਾ ਉੱਥੇ ਗੁਰੂ ਸਾਹਿਬ ਨੇ 500 ਯੋਧਿਆਂ ਦਾ ਜਥਾ ਪਹਿਲਾਂ ਹੀ ਭੇਜ ਦਿੱਤਾ ਸੀ। ਉੱਥੇ ਮੋਰਚੇ ਲਾ ਕੇ 500 ਸਿੱਖ ਬੰਦੂਕਾਂ ਲਾ ਕੇ ਪਹਾੜਾਂ ਚ ਬੈਠ ਗਏ ਵੀ ਜੇ ਪਹਾੜੀਏ ਮਾੜੀ ਮੋਟੀ ਵੀ ਹਿਲ ਜੁਲ ਕਰਨਗੇ ਤਾਂ ਪੌਂਟਾ ਸਾਹਿਬ ਤਾਂ ਬੜੀ ਦੂਰ ਹੈ, ਰਸਤੇ ਵਿਚ ਢਾ ਲਵਾਂਗੇ। ਜਬ ਅਵਨੀਪ ਸਮੀਪ ਬਿਲੋਕੋ, ਮਹਾਰਾਜ ਨੇ ਹੁਕਮ ਦਿੱਤਾ ਜਦੋਂ ਰਾਜਾ ਭੀਮ ਚੰਦ ਦੀ ਫੌਜ ਨੇੜੇ ਆ ਜਾਵੇ, ਛੋਰ ਛਲਕ ਤਬ ਤਿਸ ਥਲਕ ਰੋਕੋ, ਤਾਂ ਫਿਰ ਕਾੜ ਕਾੜ ਕਰਦੀਆਂ ਗੋਲੀਆਂ ਦੁਸ਼ਮਣ ਦੀ ਛੱਤ ਚ ਸਿੱਧੀਆਂ ਮਾਰਨੀਆਂ, ਫਿਰ ਲਿਹਾਜ ਨਹੀਂ ਕਰਨਾ, ਕਿਉਂਕਿ ਦੁਸ਼ਮਣ ਬਣ ਕੇ ਜਿਹੜਾ ਆਵੇਗਾ ਨਾ ਉਹਦਾ ਨਹੀਂ ਲਿਹਾਜ। ਇੱਥੇ ਦਾ ਜਿਹੜਾ ਸ਼ਰਨ ਪਰੇ ਸੋ ਤਰੇ, ਜਿਹੜਾ ਸ਼ਰਨ ਨਾ ਪਰੇ ਉਹਦਾ ਕੀ ਹੈ, ਉਹ ਅੜੇ ਸੋ ਚੜੇ। ਇਹ ਦੋ ਹੀ ਗੱਲਾਂ ਨੇ। ਹਾਂਜੀ, ਮਚਿਆ ਜੰਗ ਸਭ ਦਲ ਚੜ ਆਵੇ, ਮਹਾਰਾਜ ਕਹਿੰਦੇ ਜਿੰਨੀਆਂ ਮਰਜ਼ੀ ਭੀਮ ਚੰਦ ਫੌਜਾਂ ਲੈ ਆਵੇ, ਅਸੀਂ ਮੁਕਾਬਲਾ ਕਰਾਂਗੇ, ਜੰਗ ਕਰਾਂਗੇ। ਫਤਿਹ ਸ਼ਤਰ ਗਨ ਆਯੁਧ ਪਾਵੇ, ਔਰ ਸ਼ਸਤਰ ਧਾਰੀ ਫੌਜਾਂ ਤਿਆਰ ਪਰ ਤਿਆਰ ਨੇ, ਜਿਹੜਾ ਸਾਹਮਣੇ ਆ ਗਿਆ ਪਾਰ ਬੁਲਾ ਦਿਆਂਗੇ। ਇਤਨੇ ਮੈਂ ਵਜ਼ੀਰ ਚਲ ਆਇਓ, ਇਹ ਗੱਲਾਂ ਅਜੇ ਪੌਂਟਾ ਸਾਹਿਬ ਚ ਗੁਰੂ ਸਾਹਿਬ ਜੀ ਤੇ ਮਹਾਰਾਜ ਦੇ ਯੋਧੇ ਆਪਸ ਚ ਕਰ ਰਹੇ ਸਨ, ਜੰਗ ਦੀ ਤਿਆਰੀ ਹੋ ਰਹੀ ਸੀ। ਗੁਰੂ ਸਾਹਿਬ ਨੇ 500 ਸਿੱਖ ਪਹਿਲਾਂ ਹੀ ਅੱਗੇ ਭੇਜ ਦਿੱਤਾ ਹੋਇਆ ਸੀ ਮੋਰਚੇ ਤੇ, ਤੇ ਹੁਣ ਜਦੋਂ ਇਹ ਗੱਲਾਂ ਚੱਲ ਰਹੀਆਂ ਸਨ ਤਾਂ ਰਾਜੇ ਭੀਮ ਚੰਦ ਦਾ ਵਜ਼ੀਰ ਦੇਵੀ ਦਾਸ 10ਵੇਂ ਪਾਤਸ਼ਾਹ ਕੋਲੋਂ ਰਸਤਾ ਮੰਗਣ ਲਈ ਆ ਗਿਆ। ਸੁਪਟ ਸਨਦਨ ਕੋ ਦਰਸਾਯੋ, ਅੱਗੇ ਵਜ਼ੀਰ ਨੇ ਵੇਖਿਆ ਕਲਗੀਧਰ ਪਾਤਸ਼ਾਹ ਬੱਬਰ ਸ਼ੇਰ ਵਰਗੇ ਸਜੇ ਤਜੇ ਬੈਠੇ ਨੇ, ਔਰ ਉਹਨਾਂ ਦੀਆਂ ਫੌਜਾਂ 6-6 ਫੁੱਟੇ ਨੌਜਵਾਨ ਯੋਧੇ ਸ਼ਸਤਰਾਂ ਨਾਲ ਲੈਸ ਹੋ ਕੇ ਗੁਰੂ ਦੇ ਦਰਬਾਰ ਵਿਚ ਖੜੇ ਨੇ। ਭੈ ਜੁਤ ਹੋਏ ਬੰਦਨਾ ਠਾਨਾ, ਵਜ਼ੀਰ ਨੇ ਬੜੀ ਨਿਮਰਤਾ ਨਾਲ ਬੜੇ ਭੈ ਨਾਲ ਮਹਾਰਾਜ ਨੂੰ ਮੱਥਾ ਟੇਕਿਆ। ਕਰਨ ਸਾਮ ਹਿਤ ਚਰਨ ਬਖਾਨਾ, ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਮੈਂ ਆਪ ਜੀ ਦੀ ਸ਼ਰਨ ਆਇਆ ਹਾਂ, ਸ਼੍ਰੀ ਸਤਿਗੁਰ ਕੇ ਢਿੱਗ ਮੈਂ ਜਾਨਾ। ਪਹਿਲਾਂ ਉਹਨੇ ਬਾਹਰ ਜਿਹੜੇ ਦਰਵਾਜੇ ਤੇ ਪਹਿਰੇਦਾਰ ਸਨ ਉਹਨਾਂ ਨੂੰ ਮਿਲਿਆ,
पहला उन्हां नूं कहण लगा भी मैं गुरु साहब दे कोल जाना है। पठियो गिरंदरन नम्र निधाना राजे भीम चंद ने बड़ी निम्रता नाल मैनूं भेजा गुरु साहब दे चरणा विच मैं कोई बेनती करन आया हां। एम कहे उलंघियो सुपटन ठटको कहने ए कह के ओ वजीर देवी दास सारी भीड़ नूं फौजां नूं लंघ के गिने गनी नह पुजहे कपटको ते मन विच सोच रहा भी मेनू राजे भीम चंद ने जेडिया गल्लां कह के भेजिया ने ओ तां झूठ ते तूफान ही है निरा ओदे विच तां कपट है बेईमानी है पर यह गुरु दे दरबार विच झूठ चलना कोई नहीं क्योंकि यह तां घट घट मालक दिलां का सच्चा परवतगार अंतरजामी सतगुरु जानी जान हन। सिंह पौर बीरन जुत जोगा साध संगत जी अगे महाराज दा दरवाजा जेड़ा गेट सी ना सिंह पौर मेन दरवाजा पौंटा साहब दा उहदे विच भी सैकड़े सूरमे बंदूकां बरछे तलवारां लैके खड़े नजर आए। उतर तुरंग कर नमो खरोवा उथे उतरिया ते घोड़े तो उतर के नमस्कार करके खलो गया देवी दास। द्वार पाल संग सकल सुनावा और गुरु के द्वार पाल जेडे दरवाजे ते खड़े सन उन्हां नूं कहन लगा ब्रिंद गिरंदरन मोहे पठावा के मैनू बाई धार दे राजयां विचों राजा भीम चंद ने भेजिया है। महाराज सतगुर के साथ महाराज कलगी धार सतगुरु दसवें पातशाह नाल कोई जरूरी वार्तालाप करनी है। कहो सुध जाए सकल एह गाथ मेरे आउण दी खबर दसवें पातशाह नूं दियो महाराज नूं बेनती करो के वजीर मिलन आया आप जी नूं। बहु गिरधार बरात पटोरी क्योंकि राजे बाई धार दे भीम चंद राजे ने अपने पुत्र अजमेर चंद दी बरात कठी कीती बाई धार दे राजे कठे होके आए ने। डेरा परियो निकट इत ओरी ते गुरु जी तुहाडे पौंटा साहब दे लागे इस वेले राजा भीम चंद दी छौनी पई होई है। सुन एम अंतर तुरन गयो ए खबर करन वास्ते मैं आया हां। द्वारपाल नु कहा भी गुरु साहब नु मिलाओ मेनू दुआ कर जोर सुनावत भयो महाराज दसवें पातशाह दे ड्यूटी बरदार ने जाके सतगुरु जी नु दस्या हाथ जोड़ के बेनती कीती भीम चंद ते आद गरेश सतगुरु जी राजा भीम चंद ते होर बाई धार दे राजे निकट सिवर कौ काल अशेष ओ श्री पौंटा साहब दे लागे डेरा पा बैठे ने। पठियो वजीर पौर पर खरियो ते उना दा भेजा होया वजीर दरवाजे ते खड़ा है। दर्शन की लालस उर धरियो महाराज राजे भीम चंद दा वजीर आप जी दे दर्शना इच्छा करन लई आया है। श्री प्रभु तबहे हकारन कीनो महाराज कलगीधर पातशाह जी आप जी कृपा करो ओनू दर्शन दी आग्या दियो। ए सुन के सतगुरु जी ने कहा जाओ ओनू बुला के लियाओ। आनहु सभा तिसहे कह दीनो महाराज ने सेवादार नु कहता ड्यूटी बरदार नु भी राजे दे वजीर नु सत्कार नाल अंदर ले आओ साडे कोल। तत सिं द्वार पाल निज साथ उसे वेले जेड़ा पहरेदार सी ना ओ गया ते वजीर नु अपने नाल लेके लेकर गमनियो निकट सो नाथ महाराज कलगीधर पातशाह दे कोल ले आया। सुर समान सब सभा प्रकाशन महाराज सच्चे पातशाह दी सभा यो सजी सी जिवें देवतियां दी सभा लगी हुंदी है। बीच बिराजे रुचर सिंघासन बड़े सोहने सिंघासन ते कलगी धर जी महाराज विराजमान सन। इस पर इंद्र मनिंद सुहाए उस आसन ते ओ शोभा पा रहे सन जिवें देवतियां दी सभा च इंद्र शोभा पा रहा हुंदा है। कलगी तोंग शोभ अधिकाए उच्ची कलगी शीश ते शोभा पा रही सी। कलगी धर पातशाह शस्त्रां वस्त्रां नाल सजे होए कलगी तोड़े सजाए होए बड़े शाही दरबार विच बैठे सन। घर कपरा एक कर महतारा और एक बड़ा तीखा चार उंगल चौड़ा खपरा तीर हाथ विच रखदे सन। बारहे बार परमाए निहारा बार बार उन्हूं हाथ विच घुमाई जांदे सन कदी सज्जे हाथ विच कदी खब्बे च तीर महाराज दे हाथ विच ही रहिंदा सी ते कमान मोढ़े ते
ਇਹਨਾਂ ਦਾ ਪੱਤਾ ਕਮਰ ਕਸੇ ਢਾਲ ਤਲਵਾਰ ਸ਼ਸਤਰਾਂ ਨਾਲ ਸਜੇ ਹੋਏ ਬੈਠੇ ਸਨ। ਅਨੁਖ ਕਠੋਰ ਅਗਾਰੀ ਧਰੇ ਬੜਾ ਭਾਰੀ ਕਠੋਰ ਧਨੁਸ ਅੱਗੇ ਰੱਖਿਆ ਸੀ। ਆਵਤ ਨਿਰਪਤ ਵਕੀਲ ਨੇ ਹਰਿਓ ਮਹਾਰਾਜ ਨੇ ਆਉਂਦਿਆਂ ਵੇਖਿਆ ਦੇਵੀ ਦਾਸ ਰਾਜੇ ਭੀਮ ਚੰਦ ਦਾ ਵਕੀਲ ਤੁਰਿਆ ਆਉਂਦਾ ਹੈ। ਨਮਰੀ ਬਨਤ ਹੱਥ ਜੁਗ ਜੋਰੇ ਬੜੀ ਨਿਮਰਤਾ ਨਾਲ ਦੋਵੇਂ ਹੱਥ ਜੋੜ ਕੇ ਰਾਜੇ ਦੇ ਵਜ਼ੀਰ ਨੇ ਪਹੁੰਚਿਓ ਜਬ ਹੀ ਜਾਏ ਨੇ ਹੋਰੇ ਜਦੋਂ ਮਹਾਰਾਜ ਦੇ ਨੇੜੇ ਪਹੁੰਚਿਆ ਕਲਗੀਧਰ ਪਾਤਸ਼ਾਹ ਦੇ ਕੋਲ ਆਇਆ। ਸ਼੍ਰੀ ਗੁਰ ਮੰਦ ਮੰਦ ਮੁਸਕਾਨੇ ਵਜ਼ੀਰ ਵੱਲ ਵੇਖ ਕੇ ਕਲਗੀਧਰ ਪਾਤਸ਼ਾਹ ਮੰਦ ਮੰਦ ਹੌਲੇ ਹੌਲੇ ਮੁਸਕਰਾ ਪਏ। ਕਿਰਪਾ ਧਾਰ ਗੁਰਦੇਵ ਬਖਾਨ ਕਿਰਪਾ ਦੇ ਘਰ ਵਿਚ ਆ ਕੇ ਕਲਗੀਧਰ ਗੁਰਦੇਵ ਸੱਚੇ ਪਾਤਸ਼ਾਹ ਜੀ ਬੋਲੇ ਆਓ ਰਾਜੇ ਦਿਆ ਵਜ਼ੀਰਾ। ਇਹ ਬੋਲੀ ਹੈ ਉਧਰ ਦੀ ਪਹਾੜ ਦੀ ਮਹਾਰਾਜ ਉਹਨਾਂ ਦੀ ਬੋਲੀ ਵਿਚ ਉਹਨੂੰ ਬੋਲੇ ਨੇ ਆ ਬਈ ਦੇਵੀ ਦਾਸ ਸੁਣਾ ਚਿਰੰਕਾਲ ਮੈਂ ਪਹੁੰਚਿਆ ਤੀਰਾ। ਮਹਾਰਾਜ ਕਹਿੰਦੇ ਬੜੇ ਚਿਰਾਂ ਬਾਅਦ ਮਿਲਿਆ ਪਹਿਲਾਂ ਆਇਆ ਸੀ ਇੱਕ ਵਾਰੀ ਉਦੋਂ ਬਾਅਦ ਕਈ ਸਮਿਆਂ ਬਾਅਦ ਅੱਜ ਤੇਰੇ ਦਰਸ਼ਨ ਹੋਏ ਨੇ। ਸੁਨਤ ਸੀਸ ਤੇ ਬੰਧਨ ਠਾਨੀ ਸਤਿਗੁਰਾਂ ਦੇ ਬਚਨ ਸੁਣ ਕੇ ਦੇਵੀ ਦਾਸ ਨੇ ਚਰਨਾਂ ਚ ਮੱਥਾ ਟੇਕਿਆ ਸੀਸ ਝੁਕਾਇਆ। ਆਏ ਸਪਾਏ ਬੈਠ ਅਗਵਾਨੀ ਤੇ ਫਿਰ ਕਲਗੀਧਰ ਦੀ ਆਗਿਆ ਪਾ ਕੇ ਵਜ਼ੀਰ ਦੇਵੀ ਦਾਸ ਬੈਠ ਗਿਆ। ਉਹ ਨਿਜ ਰਾਜੇ ਕੇਰ ਬਰਤੰਤ ਤੇ ਮਹਾਰਾਜ ਕਹਿੰਦੇ ਸੁਣਾ ਆਪਣੇ ਰਾਜੇ ਦਾ ਹਾਲ ਚਾਲ ਸੁਣਾ ਤੇਰੇ ਰਾਜੇ ਦਾ ਕੀ ਹਾਲ ਹੈ ਭੀਮ ਚੰਦ ਕਿਮ ਤੁਮ ਕਿਮ ਤੋ ਕਹੋ ਕਹੇ ਪਠਿਓ ਮਤੰਤ ਤੈਨੂੰ ਕੀ ਕਹਿ ਕੇ ਭੇਜਿਆ ਕੀ ਸਿਖਾ ਕੇ ਭੇਜਿਆ ਉਹਨੇ ਆਖੋ ਸਤਨਾਮ। ਮਹਾਰਾਜ ਅੰਤਰਜਾਮੀ ਜਾਣੀ ਜਾਣ ਨੇ ਵੀ ਇਹਦੇ ਅੰਦਰ ਬੇਈਮਾਨੀ ਹੈ ਤੇ ਮੂੰਹ ਤੋਂ ਕੁਝ ਹੋਰ ਬੋਲਦੇ ਨੇ ਅੰਦਰੋਂ ਕੁਝ ਹੋਰ ਹੈ। ਮਹਾਰਾਜ ਕਹਿੰਦੇ ਦੇਵੀ ਦਾਸ ਤੈਨੂੰ ਕੀ ਕਹਿ ਕੇ ਭੇਜਿਆ ਇਸ ਵੇਲੇ ਰਾਜੇ ਭੀਮ ਚੰਦ ਨੇ। ਸੁਨ ਵਜ਼ੀਰ ਕਰ ਜੋਰਤ ਬੋਲਾ ਸਾਧ ਸੰਗਤ ਜੀ ਰਾਜੇ ਭੀਮ ਚੰਦ ਦਾ ਵਜ਼ੀਰ ਇੱਕ ਦੇਵੀ ਦਾਸ ਹੀ ਇਹੋ ਜਿਹਾ ਬੰਦਾ ਸੀ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਅੰਦਰੂਨੀ ਸ਼ਕਤੀ ਨੂੰ ਸਮਝਦਾ ਸੀ ਮਹਾਰਾਜ ਦੀ ਅੰਦਰੂਨੀ ਪਾਵਰ ਦਾ ਜਾਣਕਾਰ ਸੀ ਇਸ ਕਰਕੇ ਬੜੀ ਨਿਮਰਤਾ ਨਾਲ ਬੋਲਿਆ ਜਾਨ ਆਪ ਕੋ ਆਪਣੋ ਓਲਾ। ਇਹ ਸੱਚੇ ਪਾਤਸ਼ਾਹ ਜੀ ਰਾਜਿਆਂ ਨੇ ਆਪ ਜੀ ਨੂੰ ਆਪਣਾ ਆਸਰਾ ਸਮਝ ਕੇ ਨਮੋ ਠਾਨ ਬਹੁ ਕਰੀ ਪ੍ਰਸੰਸਾ ਰਾਜੇ ਭੀਮ ਚੰਦ ਨੇ ਆਪ ਦੇ ਚਰਨਾਂ ਚ ਨਮਸਕਾਰ ਕੀਤੀ ਹੈ ਸਾਰਿਆਂ ਰਾਜਿਆਂ ਨੇ ਕੀਤੀ ਹੈ ਤੇ ਤੁਹਾਡੀ ਪ੍ਰਸੰਸਾ ਕਰਕੇ ਭੇਜਿਆ ਹੈ। ਸਤਿਗੁਰ ਸੋਧੀ ਕੁਲ ਅਵਤੰਸ਼ਾ ਰਾਜੇ ਭੀਮ ਚੰਦ ਅਤੇ ਬਾਕੀ ਰਾਜਿਆਂ ਨੇ ਕਿਹਾ ਹੈ ਕਿ ਗੁਰੂ ਕਲਗੀਧਰ ਜੀ ਸੋਢੀ ਕੁਲ ਦੇ ਸੂਰਜ ਹਨ। ਜਬ ਕੇ ਤੁਮ ਇਤ ਕੋ ਚਲ ਆਏ ਇਹ ਮਹਾਰਾਜ ਜਦੋਂ ਦਾ ਤੁਸੀਂ ਅਨੰਦਪੁਰ ਸਾਹਿਬ ਛੱਡਿਆ ਹੈ ਤੇ ਉਸ ਇਲਾਕੇ ਨੂੰ ਸਾਡੇ ਦੇਸ਼ ਨੂੰ ਛੱਡ ਕੇ ਪਹੁੰਚੇ ਆ ਗਏ ਹੋ। ਕਈ ਵਾਰ ਸਿਮਰਤ ਪਛਤਾਏ ਤੁਹਾਨੂੰ ਯਾਦ ਕਰ ਕਰਕੇ ਰਾਜਾ ਕਈ ਵਾਰੀ ਪਛਤਾਉਂਦਾ ਹੈ ਕਹਿੰਦਾ ਮੈਂ ਗੁਰੂ ਸਾਹਿਬ ਨਾਲ ਵਿਗਾੜ ਕੇ ਗਲਤੀ ਕੀਤੀ ਹੈ ਮੈਨੂੰ ਗੁਰੂ ਸਾਹਿਬ ਨਾਲ ਵਿਗਾੜ ਨਹੀਂ ਸੀ ਪਾਉਣਾ ਚਾਹੀਦਾ। ਰਾਜੇ ਭੀਮ ਚੰਦ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਣ ਲੱਗ ਪਿਆ ਗੁਰੂ ਜੀ ਅਬ ਨਿਰੰਦਰ ਹਿਤ ਨੰਦਨ ਵਿਆਹੂ ਹੁਣ ਰਾਜਾ ਭੀਮ ਚੰਦ ਆਪਣੇ ਪੁੱਤਰ ਦਾ ਵਿਆਹ ਕਰਨ ਲਈ ਬਰਾਤ ਲੈ ਕੇ ਆਇਆ ਹੈ। ਬ੍ਰਿੰਦ ਗਿਰੰਦਰਨ ਮੇਰ ਉਛਾਹੂ ਹੁਣ ਬਹੁਤ ਸਾਰੇ ਰਾਜੇ ਉਹਦੇ ਨਾਲ ਵਿਆਹ ਚ ਬਰਾਤੀ ਬਣ ਕੇ ਆਏ ਨੇ। ਛੱਡ ਕਹਿਲੂਰ ਤਿਆਗ ਕਰ ਆਏ ਕਹਿਲੂਰ ਤੋਂ ਚੜ ਕੇ ਇੱਥੇ ਆਏ ਨੇ ਬੜੀ ਬਰਾਤ ਬਟੋਰਨ ਲਿਆਏ ਬਹੁਤ ਸਾਰੀ ਬਰਾਤ ਇਕੱਠੀ ਕਰਕੇ ਰਾਜੇ ਮਹਾਰਾਜੇ ਵਜ਼ੀਰ ਮੰਤਰੀ ਅਮੀਰ ਲੋਕਾਂ ਦੀ ਬਰਾਤ ਆਈ ਹੈ ਗੁਰੂ ਜੀ। ਉਹ ਵਜ਼ੀਰ ਗਰੇਸ਼ਨ ਐਸੇ ਮਹਾਰਾਜ ਕਲਗੀਧਰ ਪਾਤਸ਼ਾਹ ਵਜ਼ੀਰ ਦੀ ਗੱਲ ਸੁਣ ਕੇ ਫਿਰ ਅੱਗੋਂ ਜਵਾਬ ਦਿੰਦੇ ਕਹਿੰਦੇ ਵਜ਼ੀਰ ਦੇਵੀ ਦਾਸ ਆਪਣੇ ਰਾਜਿਆਂ ਨੂੰ ਜਾ ਕੇ ਕਹਿ ਦੇ ਜੇ ਬਲ ਕੋ ਮਦ ਹੈ ਔਰ ਕੈਸੇ ਜੇ ਤੇ ਆਪਣੇ ਰਾਜ ਦੀ ਤਾਕਤ ਵਿਖਾਣੀ ਹੈ ਹੰਕਾਰ ਵਿਖਾਣਾ ਵੀ ਅਸੀਂ ਰਾਜੇ ਹਾਂ ਤੇ ਅਸੀਂ ਆਪਣੀ ਤੌਰ ਨਾਲ ਲੰਘਣਾ ਤਾਂ ਫਿਰ ਓਦਾਂ ਹੀ ਲੰਘੋ ਜਿਵੇਂ ਰਾਜੇ ਲੰਘਦੇ ਹੁੰਦੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੇ ਤੇ ਤਾਕਤ ਵਿਖਾਣੀ ਹੈ ਫਿਰ ਤੇ ਓਦਾਂ ਤੇ ਜੇ ਮਨ ਦੇ ਵਿਚ ਹੰਕਾਰ ਨਹੀਂ ਹੈ ਮਨ ਸਾਫ ਹੈ ਤਾਂ ਫੇਰ ਗੁਰੂ ਘਰ ਦੇ ਵੀ ਦਰਵਾਜੇ ਖੁੱਲੇ ਨੇ। ਇਹ ਤਾਂ ਗੁਰੂ ਨਾਨਕ ਦਾ ਘਰ ਹੈ ਜੇ ਦਰ ਆਵਤ ਜਾਤਿਓ ਹਟਕੇ ਨਾ ਹੀ ਕੋਏ
सो दर कैसे छोड़िया जो दर ऐसा हो। ये तो एहो जा घर है, ये हिंदू मुसलमान का कोई सवाल ही कोई नहीं। इथे तो हर इंसान आ सकता, इथे हर जाति का हर देश का हर मजहब का इंसान आ सकता। ਇਹਦੇ ਘਰ ਦੇ ਵਿਚ ਤਾਂ ਭਾਈ ਸਭ ਦੇ ਲਈ ਬੂਹੇ ਖੁੱਲੇ ਹਨ। ਤੋ ਬਿਨ ਸ਼ੰਕ ਸਮੁਖ ਚਲ ਆਵੋ। ਮਹਾਰਾਜ ਕਹਿੰਦੇ ਜੇ ਤੇ ਤੁਹਾਡੇ ਮਨ ਦੇ ਵਿਚ ਕੋਈ ਬਲ ਦਾ ਹੰਕਾਰ ਹੈ ਨਾ, ਫਿਰ ਆ ਜਾਓ ਸਾਹਮਣੇ। ਹਮ ਦਿਸ਼ਤੇ ਨਹੀਂ ਦੇਰ ਲਗਾਵੋ। ਸਾਡੇ ਵੱਲੋਂ ਕੋਈ ਦੇਰ ਨੀ, ਸਾਡੀ ਤਿਆਰੀ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੁਹਾਡੇ ਵੱਲੋਂ ਹੀ ਦੇਰੀ ਆ, ਅਸੀਂ ਤਾਂ ਜੰਗ ਲਈ ਤਿਆਰ ਬੈਠੇ ਆ। ਜੇ ਤੇ ਜੰਗ ਕਰਨਾ ਤੇ ਫਿਰ, ਕਿਉਂਕਿ ਉਥੋਂ ਇਰਾਦਾ ਇਹ ਕਰਕੇ ਆਏ ਸੀ ਵੀ ਪਹਿਲਾਂ ਜਾਵਾਂਗੇ ਵਿਆਹ ਕਰਾਂਗੇ ਮੁੰਡੇ ਦਾ, ਵਿਆਹ ਕਰਕੇ ਡੋਲੀ ਲੈ ਕੇ ਜਦੋਂ ਵਾਪਸ ਪਰਤਾਂਗੇ ਡੋਲੀ ਤੇ ਤੋੜ ਦਿਆਂਗੇ ਘਰ ਜਾਏਗੀ। ਅਸੀਂ ਸਾਰੇ ਰਾਜਪੂਤ ਰਾਜੇ ਇਕੱਠੇ ਹੋ ਕੇ ਗੁਰੂ ਨਾਲ ਲੜਾਂਗੇ ਪੌਂਟੇ ਵਿਚ। ਇਹ ਇਰਾਦਾ ਪਹਾੜੀ ਰਾਜਿਆਂ ਨੇ ਕੀਤਾ ਸੀ। ਪਹੁੰਚਣ ਤੈ ਅਨੰਦਪੁਰ ਕਹਿਓ। ਹਾਂ, ਕਹਿੰਦੇ ਤੂੰ ਜੋ ਕਿਹਾ ਵੀ ਅਨੰਦਪੁਰ ਪਹੁੰਚਣਾ, ਅਨੰਦਪੁਰ ਜਾਣਾ, ਉੱਥੇ ਆਉਣਾ। ਇਸ ਬਿਦ ਹਮਨੇ ਨੀਕ ਨਾ ਲਹਿਓ। ਮਹਾਰਾਜ ਕਹਿੰਦੇ ਏਦਾਂ ਨਹੀਂ ਠੀਕ ਲੱਗਦਾ, ਹੁਣ ਅਨੰਦਪੁਰ ਇਵੇਂ ਨਹੀਂ ਜਾਣਾ ਅਸੀਂ। ਜਿਵੇਂ ਉਹ ਕਹਿੰਦਾ ਨਾ ਭੀਮ ਚੰਦ ਵੀ ਗੁਰੂ ਜੀ ਅਨੰਦਪੁਰ ਸਾਹਿਬ ਆ ਕੇ ਰਹਿਣ, ਸਾਡੇ ਗੁਆਂਢੀ ਬਣ ਕੇ ਰਹਿਣ। ਮਹਾਰਾਜ ਕਹਿੰਦੇ ਏਦਾਂ ਨਹੀਂ ਆਵਾਂਗੇ ਹੁਣ। ਵਿਜੈ ਕਰੇਂਗੇ ਪੂਰਬ ਅਰਕੋ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਪਹਿਲਾਂ ਲੜਾਂਗੇ ਜੰਗ, ਪਹਿਲਾਂ ਵੈਰੀ ਨੂੰ ਜਿੱਤਾਂਗੇ, ਦੁਸ਼ਮਣ ਦੀ ਆਕੜ ਭੰਨਾਂਗੇ, ਉਹਦੀ ਧੌਣ ਭੰਨ ਕੇ ਤੇ ਫੇਰ ਜਾ ਕੇ ਆਪਣੇ ਘਰ ਬੈਠਾਂਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੱਲ ਨੂੰ ਕੋਈ ਇਹ ਨਾ ਕਵੇ ਵੀ ਗੁਰੂ ਗੋਬਿੰਦ ਸਿੰਘ ਨੇ ਡਰਦਿਆਂ ਮਾਰਿਆਂ ਹੱਥ ਜੋੜ ਲਏ ਤੇ ਸੁਲਾਹ ਕਰ ਲਈ ਰਾਜਿਆਂ ਨਾਲ। ਮਹਾਰਾਜ ਕਹਿੰਦੇ ਸੁਲਾਹ ਸਫਾਈ ਤੇ ਜੰਗ ਦੇ ਮੈਦਾਨ ਚ ਹੋਣੀ ਆ, ਹੁਣ ਢਾਲਾਂ ਤਲਵਾਰਾਂ ਖੜਕਣਗੀਆਂ, ਉਹੀ ਗੱਲਬਾਤ ਹੋਵੇਗੀ, ਹੋਰ ਸਾਡੀ ਕੋਈ ਬੋਲੀ ਨਹੀਂ ਹੈ। ਅਸੀਂ ਤਲਵਾਰ ਦੀ ਬੋਲੀ ਬੋਲਦੇ ਹਾਂ, ਤਲਵਾਰ ਦੀ ਬੋਲੀ ਜਾਣਦੇ ਹਾਂ, ਹੋਰ ਸਾਨੂੰ ਕੋਈ ਭਾਸ਼ਾ ਨਹੀਂ ਆਉਂਦੀ। ਸਤਿਗੁਰੂ ਕਲਗੀਧਰ ਕਹਿਣ ਲੱਗੇ ਇੱਕ ਵਾਰੀ ਤੇ ਜੰਗ ਕਰਾਂਗੇ, ਜੰਗ ਵਿੱਚ ਜਿਹੜੀ ਹੋਵੇਗੀ ਵੇਖੀ ਜਾਏਗੀ, ਵੈਰੀ ਨੂੰ ਜਿੱਤ ਕੇ ਫਿਰ ਅਨੰਦਪੁਰ ਸਾਹਿਬ ਜਾਵਾਂਗੇ। ਪੁਨ ਗਮਨੇਂਗੇ ਆਪਨ ਪੁਰ ਕੋ। ਫਿਰ ਅਸੀਂ ਆਪਣੀ ਧਰਤੀ ਗੁਰੂ ਰਾਮ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਦੀ ਧਰਤੀ ਅਨੰਦਪੁਰ ਸਾਹਿਬ ਜਾਵਾਂਗੇ। ਦਗੇ ਬਾਜ਼ ਕੀ ਗੈਲ ਨਾ ਜਾਵੇ। ਮਹਾਰਾਜ ਕਹਿੰਦੇ ਬੇਈਮਾਨ ਦੇ ਨਾਲ ਨੀ ਜਾਣਾ, ਧੋਖੇ ਬਾਜ਼ ਦੇ ਨਾਲ ਨੀ ਜਾਣਾ, ਦਗੇ ਬਾਜ਼ ਦੇ ਰਾਹ ਨੀ ਤੁਰਨਾ ਅਸੀਂ। ਕਹਿ ਅਪਰ ਮੁਖ ਅਪਰ ਕਮਾਵੇ। ਮਹਾਰਾਜ ਕਹਿੰਦੇ ਜਿਹੜੇ ਕਹਿੰਦੇ ਹੋਰ ਨੇ ਕਰਦੇ ਹੋਰ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਨ੍ਹਾਂ ਦੇ ਮਨ ਵਿਚ ਕੁਝ ਹੋਰ ਹੋਵੇ ਤੇ ਮੂੰਹ ਤੋਂ ਕੁਝ ਹੋਰ ਕਹਿੰਦੇ ਹੋਣ, ਉਹ ਕੱਚੇ ਹੁੰਦੇ ਨੇ। ਮਹਾਂਪੁਰਸ਼ ਉਹੀ ਹੁੰਦੇ ਨੇ ਜਿਹੜੇ ਜੋ ਮਨ ਵਿਚ ਹੁੰਦਾ ਉਹਨਾਂ ਦੀ ਜ਼ਬਾਨ ਤੇ ਹੁੰਦਾ, ਜੋ ਜ਼ਬਾਨ ਤੇ ਹੁੰਦਾ ਉਹੀ ਉਹਨਾਂ ਦੇ ਮਨ ਵਿਚ ਹੁੰਦਾ। ਕਲਗੀਧਰ ਪਾਤਸ਼ਾਹ ਕਹਿੰਦੇ ਤੁਸੀਂ ਲੋਕ ਰਾਜੇ ਜਿਹੜੇ ਹੋ ਉੱਤੋਂ ਦੇ ਬੜੇ ਭਗਤ ਬਣਦੇ ਹੋ, ਬੜੇ ਸੇਵਕ ਬਣਦੇ ਹੋ, ਸਾਡੇ ਵਿੱਚੋਂ ਸਾਡੇ ਨਾਲ ਈਰਖਾ ਰੱਖਦੇ ਹੋ, ਸਾਨੂੰ ਜਾਨੋ ਮਾਰਨਾ ਚਾਹੁੰਦੇ ਹੋ। ਤੇ ਮਹਾਰਾਜ ਕਹਿੰਦੇ ਜਿਹੜਾ ਕੰਮ ਕਰਨ ਆਏ ਹੋ ਨਾ, ਜੰਗ ਕਰਨ ਆਏ ਹੋ, ਉਹ ਕਰਕੇ ਜਾਓ ਫਿਰ ਸਾਡੇ ਨਾਲ, ਐਵੇਂ ਸੁੱਕੇ ਕਿਉਂ ਜਾਂਦੇ ਹੋ। ਹਾਂਜੀ, ਆਪਣੇ ਬਲ ਆਸਰੇ ਹਮ ਰਹੇ। ਮਹਾਰਾਜ ਕਹਿੰਦੇ ਅਸੀਂ ਆਪਣੇ ਬਲ ਤੇ ਰਹਿੰਦੇ ਹਾਂ, ਕਿਸੇ ਦੀ ਓਟ ਆਸਰਾ ਨਹੀਂ ਤੱਕਦੇ ਅਕਾਲ ਪੁਰਖ ਤੋਂ ਬਿਨਾਂ। ਭਾਰੀ ਭੁਜਾਨ ਕੋ ਭਾਰੀ ਭਰੋਸੋ, ਸਾਨੂੰ ਉਸ ਭਾਰੀ ਭੁਜਾਨ ਦਾ ਹੀ ਭਰੋਸਾ ਹੈ, ਅਸੀਂ ਹੋਰ ਕਿਸੇ ਦਾ ਬਲ ਨਹੀਂ ਮੰਨਦੇ। ਜੇ ਨਿਰਬਲ ਤੇ ਪਰ ਕੋਲ ਹੈ। ਕਹਿੰਦੇ ਉਹ ਨਿਰਬਲ ਹੁੰਦੇ ਨੇ ਜਿਹੜੇ ਦੂਜੇ ਦਾ ਓਟ ਆਸਰਾ ਤੱਕਦੇ ਨੇ। ਸਿਆਣਿਆਂ ਨੇ ਲਿਖਿਆ, ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ ਜਵਾਨੀ, ਤੱਕੇ ਜੋ ਸਹਾਰਾ ਉਹਦੀ ਕੀ ਏ ਜ਼ਿੰਦਗਾਨੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ ਜਵਾਨੀ, ਤੱਕੇ ਜੋ ਸਹਾਰਾ, ਜਿਹੜਾ ਦੂਜੇ ਦੀ ਓਟ ਤੱਕਦਾ ਵੀ ਫਲਾਣਾ ਮਦਦ ਕਰੇਗਾ ਤੇ ਮੈਂ ਬਚਾਂਗਾ। ਮਹਾਰਾਜ ਕਹਿੰਦੇ ਉਹਦੀ ਕੀ ਏ ਜ਼ਿੰਦਗਾਨੀ, ਉਹ ਕਾਹਦਾ ਉਹ ਬੰਦਾ ਜੀ ਥੋੜਾ ਰਿਹਾ, ਉਹਦਾ ਵਿਚਾਰਾ ਤਰਲੇ ਕਰ ਲਿਆ। ਅਸੀਂ ਅਕਾਲ ਪੁਰਖ ਦੇ ਭਰੋਸੇ ਦੇ, ਖੜਕ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਐ ਲਿਹੋ। ਖੜਕ ਕੇਤ ਕਿਰਪਾਨ ਧਾਰੀ ਜਿਹੜਾ ਪਰਮੇਸ਼ਰ ਹੈ, ਵਾਹਿਗੁਰੂ ਸ਼ਸਤਰ ਧਾਰੀ ਹੈ, ਅਸੀਂ ਉਹਦੀ ਸ਼ਰਨ ਵਿਚ ਹਾਂ। ਉਸਲਤ ਮਮ ਤਰ ਕਸ਼ ਕੇ ਤੀਰ। ਮਹਾਰਾਜ ਕਹਿੰਦੇ ਵਜ਼ੀਰ ਦੇਵੀ ਦਾਸ, ਆ ਮੇਰੇ ਪੱਥੇ ਦੇ ਤੀਰ ਜਿੰਨੇ ਨਾ ਉਛਾਲੇ ਮਾਰ ਰਹੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆ ਮੇਰੇ ਪੱਥੇ ਦੇ ਤੀਰ ਬੜੀਆਂ ਇਹ ਨਾ ਅੰਗੜਾਈਆਂ ਲੈਂਦੇ ਨੇ ਵੀ ਸਾਨੂੰ ਕਦੋਂ ਚੜਾਓਗੇ, ਤੇ ਅਸੀਂ ਉਡੀਕ ਰਹੇ ਆ
ਵੀ ਆਵੇ ਭੀਮ ਚੰਦ ਤੇ ਦੋ ਦੋ ਹੱਥ ਕਰੀਏ। ਪਰਵੇਸ਼ ਹੈ ਤੂਰਨ ਰਿਪਨ ਸਰੀਰ। ਮਹਾਰਾਜ ਕਹਿੰਦੇ ਆਉਣਗੇ ਦੁਸ਼ਮਣ ਚੜ ਕੇ ਤੇ ਫਿਰ ਉਹਨਾਂ ਦੀਆਂ ਛਾਤੀਆਂ ਚ ਇਹਨਾਂ ਨੂੰ ਠੰਡਿਆਂ ਕਰਾਂਗਾ ਤੀਰਾਂ ਨੂੰ। ਜਿਉ ਬਲ ਮੀਕ ਬਿਖੈ ਇਹ ਬਰੈ। ਇਹ ਮੇਰੇ ਤੀਰ ਦੁਸ਼ਮਣ ਦੀ ਛਾਤੀ ਚ ਇਉਂ ਵੜਨਗੇ ਜਿਵੇਂ ਸੱਪ ਖੁੱਡ ਚ ਵੜ ਜਾਂਦਾ ਫੁਰਤੀ ਦੇ ਨਾਲ। ਦਸੈ ਸਤਰਨ ਕੋ ਤਤਸ਼ਨ ਮਰੈ। ਆ ਮੇਰੇ ਤੀਰ ਵੈਰੀਆਂ ਨੂੰ ਇਉਂ ਡੰਗਣਗੇ ਜਿਵੇਂ ਉੱਡਣਾ ਫਨੀਅਰ ਕੋਬਰਾ ਨਾਗ ਡੰਗ ਮਾਰਦਾ ਜਾ ਕੇ। ਤੇ ਇਹ ਫਿਰ ਵੈਰੀ ਪਾਣੀ ਵੀ ਨੀ ਮੰਗੇਗਾ ਜਦੋਂ ਮੇਰੇ ਤੀਰ ਚੱਲਣਗੇ। ਗਿਰਪਤ ਹਿਤ ਬਰਾਤ ਪਹੁਨਾਈ। ਮਹਾਰਾਜ ਕਹਿੰਦੇ ਰਾਜੇ ਭੀਮ ਚੰਦ ਦੀ ਜਿਹੜੀ ਬਰਾਤ ਆਈ ਹੈ ਨਾ ਉਹਦੇ ਵਾਸਤੇ ਲੱਡੂ ਜਲੇਬੀਆਂ ਸ਼ੱਕਰ ਪਾਰੇ ਤੇ ਬਹੁਤ ਮਠਿਆਈਆਂ ਅਸੀਂ ਵੀ ਤਿਆਰ ਕਰਕੇ ਬੈਠੇ ਆ। ਉਧਰ ਜਾ ਕੇ ਜਿਹੜੀਆਂ ਖਾਣੀਆਂ ਉਹ ਤੇ ਬਾਅਦ ਦੀਆਂ ਗੱਲਾਂ ਨੇ, ਜਿਹੜੀਆਂ ਮੈਂ ਮਠਿਆਈਆਂ ਬਣਾਈ ਬੈਠਾ ਪੌਂਟੇ ਸਾਹਿਬ ਚ, ਪਹਿਲਾਂ ਇਹ ਖਾ ਕੇ ਜਾਓ। ਹਾਂਜੀ ਲੱਖ ਆਗਮਨ ਸੁਧਾਰ ਬਣਾਈ। ਮੈਨੂੰ ਪਤਾ ਸੀ ਤੁਹਾਡੀ ਬਰਾਤ ਆਉਣੀ ਹੈ ਤੇ ਮੈਂ ਉਹਦੇ ਵਾਸਤੇ ਸਤਿਗੁਰੂ ਕਹਿੰਦੇ ਬੜੇ ਲੁਹਾਈ ਲਾਏ ਹੋਏ ਨੇ। ਹਾਂਜੀ ਤਿਆਰ ਪਰ ਤਿਆਰ ਬੈਠੇ ਨੇ, ਕਿਹੜੀਆਂ ਕਿਹੜੀਆਂ ਮਠਿਆਈਆਂ ਨੇ ਸੁਣੋ ਜਰਾ। ਹਾਂਜੀ ਢਾਲ ਵਿਸਾਲ ਥਾਲ ਕਰ ਅੱਗੇ। ਆ ਜਿਹੜੀਆਂ ਢਾਲਾਂ ਨੇ ਨਾ, ਢਾਲਾਂ ਇਹ ਤੇ ਥਾਲ ਨੇ, ਟਰੇਆਂ ਨੇ, ਟਰੇਆਂ ਚ ਪਾ ਕੇ ਦਿੰਦੇ ਨਾ ਮਠਿਆਈਆਂ ਪਲੇਟਾਂ ਚ। ਕਹਿੰਦੇ ਆ ਢਾਲਾਂ ਜਿਹੜੀਆਂ ਨੇ ਇਹ ਮੇਰੇ ਸੂਰਮਿਆਂ ਨੇ ਤਿਆਰ ਕਰਕੇ ਰੱਖੀਆਂ ਨੇ ਤੁਹਾਡੇ ਵਾਸਤੇ, ਥਾਲ ਪਰੋਸ ਕੇ ਰੱਖੇ ਮਠਿਆਈਆਂ ਦੇ। ਘੇਵਰ ਖੜਗ ਦਿਓ ਤਨ ਥਾਗੇ। ਔਰ ਆ ਜਿਹੜੀਆਂ ਤਲਵਾਰਾਂ ਨੇ, ਤੇਗੇ ਨੇ, ਸਰੋਈਆਂ ਨੇ, ਇਹ ਘੇਵਰ ਨੇ। ਉਹ ਇੱਕ ਘੇਵਰ ਮਠਿਆਈ ਹੁੰਦੀ ਸੀ, ਹੁਣ ਤਾਂ ਅੱਜ ਕੱਲ ਤਾਂ ਨੀ, ਬਜ਼ੁਰਗਾਂ ਨੂੰ ਪਤਾ ਏਡੀ ਏਡੀ ਉਹ ਘੇਵਰ ਕਹਿੰਦੇ ਸੀ ਉਹਨੂੰ, ਘਿਓ ਦੀ ਬਣਾਈ ਹੁੰਦੀ ਉਹ ਘੇਵਰ ਜਿਹੜਾ ਉਹ ਬੜਾ ਮਸ਼ਹੂਰ ਹੁੰਦਾ ਸੀ। ਮਹਾਰਾਜ ਕਹਿੰਦੇ ਆ ਗੋਲ ਗੋਲ ਤੇਗੇ ਜਿਹੜੇ ਨਾ ਇਹ ਘੇਵਰ ਨੇ ਜਿਹੜੇ ਤੁਹਾਡੇ ਸਰੀਰਾਂ ਨੂੰ ਚੀਰ ਚੀਰ ਕੇ ਸੁੱਟਣਗੇ। ਗਨ ਤੁਲਕਾ ਬਹੁ ਸ਼ਕਰ ਪਾਰੇ। ਆ ਜਿਹੜੀਆਂ ਗੋਲੀਆਂ ਨੇ ਬੰਦੂਕਾਂ ਚ ਪਾ ਕੇ ਚਲਾਣੀਆਂ ਨੇ ਇਹ ਸ਼ਕਰ ਪਾਰੇ ਨੇ। ਆ ਸ਼ਕਰ ਪਾਰੇ ਖਾਂਦੇ ਨਾ ਵਿਆਹਾਂ ਵਿੱਚ। ਮਹਾਰਾਜ ਕਹਿੰਦੇ ਆ ਜਿਹੜੀਆਂ ਗੋਲੀਆਂ ਨੇ ਨਾ ਆ ਮੇਰੇ ਫੌਜਾਂ ਨੇ ਸ਼ੱਕਰ ਪਾਰੇ ਤੁਹਾਡੇ ਵਾਸਤੇ ਬਣਾ ਕੇ ਰੱਖੇ ਨੇ। ਥੱਪਰੇ ਬ੍ਰਿੰਦ ਜਲੇਬ ਉਤਾਰੇ। ਆ ਜਿਹੜੇ ਤੀਰ ਨੇ ਨਾ ਚਾਰ ਚਾਰ ਉਂਗਲ ਚੌੜੇ ਖੱਪੜੇ ਇਹ ਮੈਂ ਜਲੇਬੀਆਂ ਬਣਾਈਆਂ ਹੋਈਆਂ ਨੇ ਤੁਹਾਡੇ ਵਾਸਤੇ। ਸੂਰ ਸਮੂਹ ਪਰੋਸਨਹਾਰੇ। ਜਿਵੇਂ ਬਰਾਤ ਨੂੰ ਬਹਿਰੇ ਰੋਟੀ ਖਵਾਉਂਦੇ ਨਾ ਪਰੋਸ ਕੇ ਦਿੰਦੇ ਆ, ਮੇਰੇ ਜਿਹੜੇ ਆ ਸੂਰਮੇ ਨੇ ਆ ਪਰੋਸ ਕੇ ਦੇਣਗੇ। ਆਖੋ ਸਤਨਾਮ ਸ੍ਰੀ ਵਾਹ। ਕੋਈ ਤੇ ਸ਼ੱਕਰ ਪਾਰੇ ਗੋਲੀਆਂ ਦੇ ਖਵਾਏਗਾ ਤੇ ਕੋਈ ਤੀਰਾਂ ਦੇ ਜਲੇਬ ਵਰਤਾਏਗਾ, ਕੋਈ ਤੇਗ ਨਾਲ ਇਹ ਟੋਟੇ ਕਰੇਗਾ ਖੱਪਰੇ ਤੀਰ ਚਲਾਏਗਾ, ਕੋਈ ਤੇਗਾ ਚਲਾਏਗਾ, ਕੋਈ ਢਾਲਾਂ ਤੇ ਕੋਈ ਪਰਛਿਆਂ ਨਾਲ ਜੰਗ ਕਰੇਗਾ। ਤ੍ਰਿਪਤਾਵਹੇ ਬਹੁ ਭਾਂਤ ਕਰਾਰੇ। ਮਹਾਰਾਜ ਕਹਿੰਦੇ ਇਹੋ ਜੇ ਰਜਾਵਾਂਗੇ ਮੁੜ ਕੇ ਭੁੱਖ ਨੀ ਲੱਗੇਗੀ ਤੁਹਾਨੂੰ। ਰੱਖੋ ਵੀਰਤਾ ਛੁਦਾ ਜੇ ਮਨ ਮੈਂ। ਮਹਾਰਾਜ ਕਹਿੰਦੇ ਜੇ ਸੂਰ ਵੀਰਤਾ ਦੀ ਭੁੱਖ ਹੈ ਨਾ ਮਨ ਵਿਚ, ਬਹਾਦਰਾਂ ਵਾਲੀ ਯੋਧਿਆਂ ਨੂੰ ਭੁੱਖ ਕੀ ਹੁੰਦੀ ਹੈ। ਮਹਾਰਾਜ ਦੀ ਬਾਣੀ ਚ ਬਚਨ ਆਉਂਦਾ ਰਣ ਦੇਖ ਸੂਰੇ ਚਿੱਤ ਉਲਾਸ, ਜੰਗ ਵੇਖ ਕੇ ਤੇ ਸੂਰ ਮੈਨੂੰ ਚਾਹ ਚੜ ਜਾਂਦਾ। ਮਹਾਰਾਜ ਕਹਿੰਦੇ ਜੇ ਤੁਹਾਡੇ ਮਨ ਵਿਚ ਕੋਈ ਸ਼ੌਕ ਹੈ ਨਾ ਸੂਰਮ ਗਤਾਈ ਦਾ, ਬਿਨੋ ਬਿਲਮ ਪਹੁੰਚੋ ਅਪਰਨ ਮੈਂ, ਤਾਂ ਬਿਨਾਂ ਦੇਰੀ ਦੇ ਆ ਜਾਓ। ਸਾਡੀਆਂ ਤੇ ਫੁੱਲ ਤਿਆਰੀਆਂ ਨੇ, ਪਰ ਤੁਹਾਡੀ ਬਰਾਤ ਨੂੰ ਉਡੀਕ ਰਹੇ ਆ। ਮਿਲਣੀ ਪਹਿਲਾਂ ਤਾਂ ਉੱਥੇ ਹੋਵੇਗੀ ਜਿੱਥੇ ਅੱਗੇ 150-500 ਸਿੰਘ ਬੈਠੇ ਆ, ਤੇ ਫੇਰ ਇੱਥੇ ਆ ਕੇ ਤੁਹਾਡੇ ਹੋਰ ਲੱਡੂ ਜਲੇਬੀਆਂ ਵਰਤਾਵਾਂਗੇ, ਤੇ ਸੋਚ ਲਓ ਵੀ ਕੀ ਛਕਣਾ। ਹਾਂਜੀ ਨਾਤਰ ਗੀਦੀ ਮੂਡ ਦਵਾਰੋ। ਨਹੀਂ ਤਾਂ ਉਹ ਮੂਰਖੋ, ਉਹ ਗੀਦੀਓ, ਉਹ ਬੁੱਝ ਦਿਲੋ, ਉਹ ਕਾਇਰੋ ਗਵਾਰੋ। ਹਾਂਜੀ ਅਪਰ ਪੰਥ ਕੋ ਦੇਖ ਸੁਧਾਰੋ। ਪੌਂਟੇ ਵਾਲਾ ਰਸਤਾ ਛੱਡੋ, ਕਿਸੇ ਹੋਰ ਰਸਤੇ ਥਾਣੀ ਲੰਘ ਜਾਓ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਰਸਤਾ ਨੀ ਮੈਂ ਦਿੰਦਾ ਤੁਹਾਨੂੰ, ਕਰਗੀਧਰ ਪਾਤਸ਼ਾਹ ਕਹਿੰਦੇ ਰਸਤਾ ਮਿਲਣਾ ਬਰਾਤ ਨੂੰ ਰਸਤਾ ਮਿਲੇਗਾ, ਪਰ ਫੌਜ ਨੂੰ ਰਸਤਾ ਕਿਵੇਂ ਦੇ ਦਈਏ? ਤੁਸੀਂ ਤੇ ਬੇਈਮਾਨੀ ਲੈ ਕੇ ਆਏ ਹੋ ਵੀ ਫੌਜਾਂ ਲੈ ਕੇ ਗੁਰੂ ਦੇ ਕੋਲੋਂ ਧੌਂਸ ਨਾਲ ਲੰਘਾਂਗੇ, ਗੁਰੂ ਨੂੰ ਅੱਖਾਂ ਵਿਖਾ ਕੇ ਵੀ ਅਸੀਂ ਲੰਘ ਗਏ ਤੇਰੇ ਕੋਲੋਂ, ਫਿਰ ਵਾਪਸ ਆਵਾਂਗੇ ਗੁਰੂ ਦਾ ਡੇਰਾ ਲੁੱਟਾਂਗੇ। ਮਹਾਰਾਜ ਕਹਿੰਦੇ ਉਹ ਮੂਰਖੋ ਗਵਾਰੋ ਗੀਦੀਓ ਬੁੱਝ ਦਿਲੋ, ਤੁਸੀਂ ਜਿਹੜਾ ਹੁਣ ਕੁਝ ਕਰਨਾ ਨਾ ਕਰ ਹੀ ਲਵੋ। ਉਹ ਕਹਿੰਦੇ ਅਸੀਂ ਤਾਂ ਮਹਾਰਾਜ ਤੁਹਾਨੂੰ ਨਾ ਆਗਿਆ ਲੈ ਕੇ ਵਿਆਹ ਤੇ ਜਾਣਾ ਤੇ ਆਉਂਦਿਆਂ ਮੱਥਾ ਟੇਕਾਂਗੇ। ਸੁਖਣਾ ਸੁਖਣਾ ਪਤਾ ਕੀ ਸੀ? ਵੀ ਗੁਰੂ ਗੋਬਿੰਦ ਸਿੰਘ ਨੂੰ ਵੇਖਾਂਗੇ ਵੀ ਰਸਤਾ ਕਿਵੇਂ ਰੋਕਿਆ ਸਾਡਾ। ਮਹਾਰਾਜ ਕਹਿੰਦੇ ਜਿਹੜੀ ਸੁਖਣਾ ਸੁਖੀ ਹੈ ਹੁਣੇ ਸਿਰ ਤੋਂ ਲਾਹ ਕੇ ਜਾਓ, ਇਹ ਨਾ ਹੋਵੇ ਵੀ ਸੁਖਣਾ ਸਿਰ ਤੇ ਰਹਿ ਜੇ ਤੁਹਾਡੀ। ਹਾਂਜੀ ਸੁਣੋ ਵਜ਼ੀਰ ਤਥਾ ਹਮ ਕਰਨੀ। ਇਹ ਵਜ਼ੀਰ ਦੇਵੀ ਦਾਸ ਜੋ ਅਸੀਂ ਕਰਨੀ ਹੈ ਨਾ ਉਹ ਤੈਨੂੰ ਦੱਸ ਦਿੱਤੀ ਹੈ, ਅਸੀਂ ਇੱਥੋਂ ਸੁੱਕੇ ਨੀ ਲੰਘਣ ਦੇਣਾ। ਅਸੀਂ ਤਾਂ
ਤੀਰਾਂ ਨਾਲ ਗੋਲੀਆਂ ਨਾਲ ਬੰਦੂਕਾਂ ਨਾਲ ਸਵਾਗਤ ਕਰਾਂਗੇ। ਹਾਂਜੀ ਸਾਪ ਨਿਸ਼ਕ ਪਟ ਤੋਂ ਹੇ ਡਿੱਗ ਪਰਣੀ। ਔਰ ਅਸੀਂ ਕੋਈ ਛੁਪਾ ਨਹੀਂ ਕੀਤਾ, ਇਹ ਨਹੀਂ ਵੀ ਅਸੀਂ ਮੂੰਹ ਤੋਂ ਕੁਝ ਹੋਰ ਬੋਲੀ ਜਾਈਏ, ਮਨ ਚ ਕੁਝ ਹੋਰ ਰੱਖੀਏ। ਅਸੀਂ ਨਿਸ਼ਕਪਟ ਹੋ ਕੇ ਸਾਫ ਸ਼ਬਦਾਂ ਚ ਕਹਿਤਾ ਵੀ ਰਾਜੇ ਭੀਮ ਚੰਦ ਨਾਲ ਅਸੀਂ ਜੰਗ ਕਰਨਾ ਜੇ, ਰਾਜੇ ਨਾਲ ਅਸੀਂ ਟੱਕਰ ਲੈਣੀ ਜੇ, ਇੱਥੇ ਹੀ ਲੈਣੀ ਜੇ ਰਾਜਾ ਸ਼ਰਨ ਆ ਕੇ ਮਨ ਸਾਫ ਕਰਕੇ ਆਉਂਦਾ ਤੇ ਅਸੀਂ ਕਦੀ ਵੀ ਏਦਾਂ ਨਾ ਬੋਲਦੇ। ਪਰ ਰਾਜੇ ਦੇ ਮਨ ਵਿੱਚ ਕਪਟ ਹੈ, ਬੇਈਮਾਨੀ ਹੈ, ਇਸ ਕਰਕੇ ਉਹਨੂੰ ਸਾਡਾ ਚੈਲੰਜ ਹੈ ਵੀ ਜੰਗ ਕਰਕੇ ਲੰਘ ਜਾਵੇ। ਚਾਹੋ ਜੰਗ ਤੋਂ ਇੱਕ ਚੱਲ ਆਵੋ। ਜੇ ਜੰਗ ਚਾਹੁੰਦਾ ਹੈ ਨਾ ਰਾਜਾ ਭੀਮ ਚੰਦ, ਜੰਗ ਕਰਨ ਦਾ ਬੜਾ ਸ਼ੌਕੀਨ ਹੈ, ਤੇ ਆ ਜਾ ਫਿਰ ਇੱਧਰ ਪੌਂਟੇ ਸਾਹਿਬ, ਪਹਿਲਾਂ ਜੰਗ ਕਰੇ ਫਿਰ ਆਪਣੇ ਮੁੰਡੇ ਦਾ ਜਾ ਕੇ ਵਿਆਹ ਕਰ ਲਵੇ। ਬਹੁਤ ਦਿਵਸਨ ਕੋ ਛੋੜ ਮਿਟਾਵੋ। ਬੜੇ ਦਿਨਾਂ ਦਾ ਸ਼ੌਕ ਹੈ ਉਹਨੂੰ ਸਾਡੇ ਨਾਲ ਜੰਗ ਕਰਨ ਦਾ, ਬੜੇ ਦਿਨਾਂ ਦਾ ਉਹ ਸਾਡੇ ਨਾਲ ਖੇਂਦਾ ਤੇ ਉਹਦਾ ਚਾਹ ਲੱਥ ਜਾਵੇ ਇੱਕ ਵਾਰੀ। ਇਮ ਸਤਿਗੁਰ ਜਬ ਸਾਫ ਬਖਾਨੀ। ਏਦਾਂ ਸਾਫ ਗੋ ਸਤਿਗੁਰੂ ਕਰਗੀਧਰ ਪਾਤਸ਼ਾਹ ਨੇ ਜਦੋਂ ਸਾਫ ਸਾਫ ਕਹਿ ਦਿੱਤਾ। ਨਹਿ ਕਹਿ ਸਕਿਓ ਦੂਤ ਕਛ ਬਾਣੀ। ਅੱਗੇ ਵਜ਼ੀਰ ਦੇਵੀ ਦਾਸ ਵਿਚਾਰਾ ਕੀ ਬੋਲਦਾ, ਉਹਨੂੰ ਕੋਈ ਗੱਲ ਹੀ ਨਹੀਂ ਆਈ, ਉਹਦਾ ਚੁੱਪ ਹੀ ਕਰ ਗਿਆ। ਤਰੇ ਦ੍ਰਿਸ਼ਟ ਕਰ ਬੈਠੇ ਹੋ ਰਹੇ ਹੋ। ਅੱਖਾਂ ਨੀਵੀਆਂ ਕਰਕੇ ਦੇਵੀ ਦਾਸ ਦਸਵੇਂ ਪਾਤਸ਼ਾਹ ਦੇ ਸਾਹਮਣੇ ਸਿਰ ਨੀਵਾਂ ਕਰਕੇ ਬੈਠਾ ਰਿਹਾ। ਘੱਟ ਘੱਟ ਕੋ ਗਿਆਤਾ ਪ੍ਰਭ ਲਹੇ ਹੋ। ਉਹ ਜਾਣ ਗਿਆ ਵੀ ਕਲਗੀਧਰ ਪਾਤਸ਼ਾਹ ਘੱਟ ਘੱਟ ਦੀ ਜਾਣ ਵਾਲੇ ਹਨ, ਅੰਤਰ ਜਾਮੀ ਹਨ। ਘੱਟ ਘੱਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ। ਬਿਨ ਬੋਲਿਆ ਸਭ ਕੁਛ ਜਾਣਦਾ, ਇਹਦਾ ਬਿਨਾਂ ਬੋਲੇ ਹੀ ਜਾਣਦੇ ਹਨ। ਅਸੀਂ ਜੋ ਗੱਲਾਂ ਉੱਥੇ ਕਰਕੇ ਆਏ ਆ ਉਹ ਗੁਰੂ ਨੇ ਪਹਿਲਾਂ ਹੀ ਦੱਸ ਦਿੱਤੀਆਂ ਹਨ। ਕਪਟ ਗਿਰੰਦਰਨ ਕੋ ਮਨ ਜਾਨਾ। ਕਹਿੰਦੇ ਪਹਾੜੀਆਂ ਦਾ ਕਪਟ ਗੁਰੂ ਸਾਹਿਬ ਨੇ ਜਾਣ ਲਿਆ ਹੈ। ਕਿਵੇਂ ਸਹਿ ਸਕੇ ਆਪਣੀ ਹਾਨਾ। ਤੇ ਗੁਰੂ ਸਾਹਿਬ ਆਪਣੀ ਹਾਨੀ ਕਿਵੇਂ ਸਹਿ ਸਕਦੇ ਹਨ? ਕੋਈ ਵੀ ਨੀ ਆਪਣੀ ਹਾਨੀ ਸਹਿੰਦਾ, ਤੇ ਗੁਰੂਆਂ ਨਾਲ ਕੋਈ ਧੋਖਾ ਕਰਨਾ ਚਾਹੇ ਤੇ ਗੁਰੂ ਧੋਖੇ ਚ ਥੋੜਾ ਆਉਂਦੇ ਆ। ਇਸ ਤਰ੍ਹਾਂ ਵਜ਼ੀਰ ਦੇਵੀ ਦਾਸ ਨੇ ਆਪਣੇ ਮਨ ਚ ਵਿਚਾਰ ਕਰਕੇ ਨਿਸ਼ਚਾ ਲਖੀ ਪੰਥ ਦੈ ਨਾਹੀ, ਮਨ ਵਿਚ ਜਾਣ ਲਿਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਸਾਨੂੰ ਰਸਤਾ ਨਹੀਂ ਦੇਣਗੇ। ਇਹਨਾਂ ਦਾ ਜਵਾਬ ਸਾਫ ਹੈ ਵੀ ਅਸੀਂ ਇਥੋਂ ਤੁਹਾਨੂੰ ਫੌਜ ਲੈ ਕੇ ਨਹੀਂ ਲੰਘਣ ਦੇਣਾ। ਜੁਗ ਕਰ ਜੋਰ ਬੰਦਨਾ ਠਾਨੀ। ਦੋਵੇਂ ਹੱਥ ਜੋੜ ਕੇ ਵਜ਼ੀਰ ਨੇ ਮਹਾਰਾਜ ਦੇ ਚਰਨਾਂ ਚ ਮੱਥਾ ਟੇਕਿਆ। ਉਠ ਚਾਹੇ ਗਮਨੇ ਉਹ ਚਿੰਤ ਮਹਾਨੀ। ਬੜੀ ਚਿੰਤਾ ਦੇ ਨਾਲ ਵਜ਼ੀਰ ਸਤਿਗੁਰਾਂ ਦੇ ਦਰਬਾਰ ਚ ਉੱਠ ਕੇ ਜਾਣਾ ਚਾਹੁੰਦਾ ਹੈ। ਸਰਬ ਸਭਾ ਤੋ ਕਰ ਕਰ ਨਮੋ। ਗੁਰੂ ਸਾਹਿਬ ਨੂੰ ਤੇ ਮੱਥਾ ਟੇਕਿਆ ਹੀ, ਜਿੰਨੇ ਵੀ ਮਹਾਰਾਜ ਦੀ ਦਰਬਾਰ ਦੇ ਵਿਚ ਸੂਰਮੇ ਫੌਜ ਯੋਧੇ ਖੜੇ ਸਨ, ਸਾਰਿਆਂ ਨੂੰ ਏਦਾਂ ਕਰਦਾ ਜਾਂਦਾ ਵੀ ਕੋਈ ਮੈਨੂੰ ਇੱਥੇ ਉਚਾਟਾ ਹੀ ਨਾ ਛਕਾ ਦੇਵੇ। ਫੌਜ ਦਾ ਕੀ ਪਤਾ ਹੁੰਦਾ, ਡਰਦਾ ਮਾਰਾ ਵਜ਼ੀਰ ਵਿਚਾਰਾ ਸਾਰਿਆਂ ਨੂੰ ਹੱਥ ਜੋੜਦਾ ਹੈ ਵੀ ਮੇਰੇ ਤੇ ਥੋੜਾ ਜਿਹਾ ਸਬਰ ਕਿਰਪਾ ਹੀ ਰੱਖਿਆ ਜੇ, ਕਿਤੇ ਹੁਣੇ ਹੀ ਨਾ ਪ੍ਰਸ਼ਾਦਾ ਛਕਾ ਦੇਣ। ਤੋ ਇਸ ਤਰ੍ਹਾਂ ਇਹ ਡਰ ਗਿਆ। ਨਿਕਸ ਦਵਾਰ ਹੈ ਚੜ ਤੇ ਸਮੋ। ਔਰ ਸਾਧ ਸੰਗਤ ਜੀ ਬਾਹਰ ਆਇਆ ਦਰਵਾਜੇ ਤੇ ਆ ਕੇ ਘੋੜੇ ਤੇ ਚੜਿਆ। ਜਹ ਕਹਿ ਬੀਰ ਬ੍ਰਿੰਦ ਬਰ ਹੇਰੋ। ਉਹ ਦੇਖ ਰਿਹਾ ਸੀ ਇਧਰ ਵੀ ਫੌਜਾਂ ਨੇ ਇਧਰ ਵੀ ਫੌਜਾਂ ਨੇ, ਜਿੱਥੇ ਕਿੱਥੇ ਗੁਰੂ ਦੇ ਯੋਧੇ ਥਾਂ ਥਾਂ ਦੇ ਅਕਾਲ ਅਕਾਲਕ ਜਾਂਦੇ ਫਿਰਦੇ ਸਨ। ਤਿਖੇ ਪਠਾਨਨ ਕੇ ਬਹੁ ਡੇਰੋ। ਪਠਾਣਾ ਦੇ ਡੇਰੇ ਬੜੇ ਦੂਰ ਦੂਰ ਤਾਈ, 500 ਦੇ ਪਠਾਨ ਗੁਰੂ ਸਾਹਿਬ ਦੀ ਫੌਜ ਵਿਚ ਸਨ, 500 ਪਠਾਨ ਸਨ, ਬਾਕੀ ਗੁਰੂ ਦੀ ਆਪਣੀ ਫੌਜ ਬੜੀ ਸੀ। ਅਯੁੱਧ ਅਧਿਕ ਮੋਲ ਕੇ ਧਰੈ। ਵਜ਼ੀਰ ਦੇਖ ਰਿਹਾ ਸੀ ਸ਼ਸਤਰ ਬੜੇ ਵਧੀਆ ਸਨ ਸਾਰਿਆਂ ਦੇ ਕੋਲ, ਢਾਲਾਂ ਤਲਵਾਰਾਂ ਬਰਛੇ ਬੰਦੂਕਾਂ ਕੀਮਤੀ ਸਨ, ਵਧੀਆ ਚੰਗੀ ਨਸਲ ਦੇ ਕਿਸਮ ਦੇ ਸ਼ਸਤਰ ਸਨ। ਚਪਲ ਬਲੀ ਹੈ ਉਪਰ ਚਰਾ। ਔਰ ਘੋੜੇ ਵੀ ਬੜੇ ਚੰਚਲ ਬਲੀ ਤੇ ਬੜੇ ਫੁਰਤੀਲੇ ਘੋੜੇ ਸਨ ਸਿੱਖਾਂ ਦੇ। ਸਿੱਖ ਸਪਟ ਸਮੁਦਾਇ ਸਿਵਰ ਮੈਂ। ਗੁਰੂ ਦੇ ਜਿੰਨੇ ਵੀ ਯੋਧੇ ਸਨ, ਗੁਰੂ ਦੀ ਫੌਜ ਦੇ ਜਿੰਨੇ ਸੂਰਮੇ ਸਨ, ਜਥਾ ਸ਼ੇਰ ਕਾਨਨ ਗਿਰਵਰ ਮੈਂ। ਏਦਾਂ ਲੱਗਦੇ ਸੀ ਵੀ ਜਿਵੇਂ ਜੰਗਲ ਚ ਪਹਾੜਾਂ ਵਿਚ ਬੱਬਰ ਸ਼ੇਰ ਹੀ ਫਿਰਦੇ ਹੋਣ, ਸਾਰੇ ਇੱਕ ਤੋਂ ਇੱਕ ਸੂਰਮੇ, 6-6, 7-7 ਫੁੱਟੇ ਜਵਾਨ, ਚੌੜੀਆਂ ਛਾਤੀਆਂ, ਲੰਮੀਆਂ ਬਾਹਾਂ, ਗਾਤਰੇ ਪਾਈਆਂ ਤਲਵਾਰਾਂ, ਢਾਲਾਂ, ਬਰਛੇ, ਨੇਜੇ, ਬੰਦੂਕਾਂ, ਕਿਸੇ ਦੀ 18 ਸਾਲ ਦੀ ਉਮਰ ਹੈ, ਕੋਈ 22 ਸਾਲਾਂ ਦਾ, ਕੋਈ 20 ਸਾਲਾਂ ਦਾ,
ਗੱਭਰੂ ਨੌਜਵਾਨ ਕਰਗੀਧਰ ਪਾਤਸ਼ਾਹ ਦੀ ਫੌਜ ਦੇ ਸਿਪਾਹੀ ਵੇਖੇ ਹਨ। ਰੰਗਤ ਬੇਲੇ ਠਿੱਠ ਗਨ ਲੈਣ ਔਰ ਘੋੜੇ ਜਿਹੜੇ ਹਨ ਸਾਧ ਸੰਗਤ ਜੀ ਉਹ ਤਬੇਲੇ ਚ ਲੈਣਾ ਲੱਗੀਆਂ ਹੋਈਆਂ ਬੱਜੇ ਨਜ਼ਰ ਆਏ ਹਨ। ਅਨੇਕ ਦੇਸ਼ ਕੇ ਭੱਟ ਬਿਨ ਚੈਨ ਔਰ ਅਨੇਕਾਂ ਦੇਸ਼ਾਂ ਦੇ ਸੂਰਮੇ ਫੌਜਾਂ ਗੁਰੂ ਦੀਆਂ ਭਰਤੀ ਕੋਈ ਮਾਝੇ ਦਾ ਕੋਈ ਮਾਲਵੇ ਦਾ ਕੋਈ ਦੁਆਬੇ ਦਾ ਕੋਈ ਪੋਠੋਹਾਰ ਦਾ ਕੋਈ ਧੰਨੀ ਕੇਪ ਦਾ ਕੋਈ ਲੰਮੇ ਦੇਸ਼ ਦਾ ਕੋਈ ਲੱਕੇ ਦੇਸ਼ ਦਾ ਵੱਖਰੇ ਵੱਖਰੇ ਇਲਾਕਿਆਂ ਦੇ ਸਿੱਖ ਗੁਰੂ ਦੀ ਫੌਜ ਚ ਭਰਤੀ ਹਨ। ਨਾਨਾ ਰੀਤ ਦੇ ਪਤ ਹਥਿਆਰ ਸ਼ਸਤਰ ਨਾਨਾ ਪ੍ਰਕਾਰ ਦੇ ਹਨ, ਕਿਸੇ ਕੋਲ ਬਰਛਾ ਹੈ, ਕਿਸੇ ਕੋਲ ਨਾਗਣੀ ਹੈ, ਕਿਸੇ ਕੋਲ ਖੰਡਾ ਹੈ, ਕਿਸੇ ਕੋਲ ਤਲਵਾਰ ਹੈ, ਕਿਸੇ ਕੋਲ ਤੇਗਾ ਹੈ, ਕਿਸੇ ਕੋਲ ਸਰੋਈ ਹੈ, ਕੋਈ ਬੰਦੂਕ ਚੁੱਕੇ ਫਿਰਦਾ ਤੇ ਕੋਈ ਤੀਰ ਕਮਾਨ, ਸਾਰੇ ਤਿਆਰ ਬਰ ਤਿਆਰ ਹਨ। ਹੀਰਤ ਹਿਰ ਹੈਰਾਨ ਬੇਚਾਰ ਸੂਰਮਿਆਂ ਦੇ ਸ਼ਸਤਰਾਂ ਵੱਲ ਵੇਖ ਕੇ, ਸੂਰਮਿਆਂ ਦਾ ਹੌਸਲਾ ਵੇਖ ਕੇ, ਉਹਨਾਂ ਦੇ ਜੰਗੀ ਘੋੜੇ ਵੇਖ ਕੇ ਵਜ਼ੀਰ ਦਾ ਦਿਲ ਦਹਿਲਦਾ ਜਾ ਰਿਹਾ ਵੀ ਜੇ ਇਹਨਾਂ ਦੇ ਨਾਲ ਜੰਗ ਪੈ ਗਿਆ ਸਾਨੂੰ ਕਰਨਾ ਤਾਂ ਇਹ ਤਾਂ ਭਰਥੂ ਪਾ ਦੇਣਗੇ, ਇਹ ਤਾਂ ਧਰਤੀ ਉੱਤੇ ਕਰ ਦੇਣਗੇ, ਇਹ ਤਾਂ ਉਥਲ ਪੁਥਲ ਕਰ ਦੇਣਗੇ। ਬੜੇ ਸੂਰਮੇ ਸਿੱਖ ਹਨ। ਦੁਰਗ ਮਹਾ ਦੀਰਗ ਦੇ ਬਿਲਕੁਲ ਜਮਨਾ ਦੇ ਕਿਨਾਰੇ ਉੱਤੇ ਗੁਰੂ ਦਾ ਕਿਲਾ, ਹੁਣ ਤਾਂ ਕਿਲਾ ਢਹਿ ਗਿਆ ਸਾਧ ਸੰਗਤ ਜੀ, ਅਸੀਂ ਪੁਰਾਣੀਆਂ ਚੀਜ਼ਾਂ ਛੱਡੀਆਂ ਹੀ ਕੋਈ ਨਹੀਂ, ਕਾਰ ਸੇਵਾ ਦੇ ਨਾਂ ਤੇ ਸਾਰੀਆਂ ਬਿਲਡਿੰਗਾਂ ਢਾਹਤੀਆਂ ਪੁਰਾਣੀਆਂ। ਉਹ ਕਿਲਾ 12 ਦਿਨਾਂ ਵਿੱਚ ਪੱਥਰਾਂ ਦਾ ਬਣਾਇਆ ਗਿਆ ਸੀਗਾ, ਕੁੱਲ 12 ਦਿਨਾਂ ਦੇ ਵਿੱਚ ਗੁਰੂ ਸਾਹਿਬ ਦਾ ਕਿਲਾ ਪੌਂਟੇ ਸਾਹਿਬ ਬਣਿਆ, ਪੱਥਰ ਜੋੜ ਜੋੜ ਕੇ ਬਣਾਇਆ। ਉਹ ਕਿਲਾ ਬੜਾ ਮਜ਼ਬੂਤ ਵੇਖਿਆ ਹੈ। ਥਲ ਥਲ ਥਿਰੇ ਸੁਚੇਤੀ ਥਪੈ ਔਰ ਥਾਂ ਥਾਂ ਦੇ ਸਿੱਖ ਬੈਠੇ, ਉੱਤੇ ਬੁਰਜਾਂ ਦੇ ਬੰਦੂਕਾਂ ਲੈ ਕੇ ਬੈਠੇ ਹੈ, ਮੋਰਚੇ ਬਣਾ ਕੇ ਬੈਠੇ ਹੈ, ਕੋਈ ਕਿਤੇ ਬੈਠਾ ਹੈ ਬੰਦੂਕਾਂ ਸ਼ਸਤਰਾਂ ਨਾਲ, ਕੋਈ ਕਿਤੇ ਬੈਠਾ ਹੈ। ਦੱਸੋ ਨਗਰ ਬਹੁ ਵਿਚਰਤ ਮਾਨਵ ਔਰ ਬੜਾ ਪੌਂਡਾ ਸ਼ਹਿਰ ਵਸਿਆ ਜਮਨਾ ਦੇ ਕੰਡੇ ਤੇ, ਦੁਨੀਆਂ ਬੜੀ ਉੱਥੇ ਫਿਰਦੀ ਹੈ, ਲੋਕ ਬੜੇ ਹਨ। ਨਿਜ ਵਿਵਹਾਰ ਕਰਤ ਹਿਤ ਠਾਨਵ ਕਈ ਬਿਜਨਸ ਕਰਨ ਆਏ ਹੋਏ ਨੇ, ਕੋਈ ਘੋੜੇ ਵੇਚਣ ਆਏ ਹੋਏ ਨੇ, ਕੋਈ ਹੋਰ ਸਮਾਨ ਦਾ ਵਪਾਰ ਕਰਦੇ ਨੇ। ਨਿਕਸ ਵਹਿਰ ਗਮਨਿਓ ਲਗ ਦੂਰੀ ਸਾਧ ਸੰਗਤ ਜੀ, ਗੁਰੂ ਕੇ ਨਗਰ ਤੋਂ ਪੌਂਟਾ ਸਾਹਿਬ ਤੋਂ ਵਜ਼ੀਰ ਦੇਵੀ ਦਾਸ ਘੋੜੇ ਤੇ ਚੜ ਕੇ ਥੋੜੀ ਦੂਰੀ ਤੇ ਗਿਆ। ਉਪਬਨ ਦੇਖੇ ਉਹ ਰਚਨ ਜਿਸ ਰੂਰੀ ਫਿਰ ਉੱਥੇ ਗੁਰੂ ਦਾ ਬਾਗ ਸੀ, ਹੁਣ ਤੇ ਉਹ ਬਾਗ ਵੀ ਨੀ ਰਿਹਾ। ਪੌਂਟੇ ਸਾਹਿਬ ਤੋਂ ਕਿਲੋਮੀਟਰ ਉਰਾਂ ਨੂੰ ਆਈਏ ਨਾ ਤਾਂ ਉੱਥੇ ਬਾਗ ਸੀ ਜਿਹੜਾ ਕਵੀ ਸੰਤੋਖ ਸਿੰਘ ਹੋਰੀ ਕਹਿੰਦੇ ਮੈਂ ਵੇਖਿਆ ਹੈ। ਅੰਬਾਂ ਦੇ ਬੂਟੇ ਸਨ, ਵਿੱਚ ਬੜੇ ਸੋਹਣੇ ਹੋਰ ਕਈ ਕਿਸਮ ਦੇ ਬੂਟੇ ਸਨ, ਉਹ ਬਾਗ ਬੜਾ ਸੋਹਣਾ ਵਜ਼ੀਰ ਨੇ ਵੇਖਿਆ ਹੈ। ਨਾਨਾ ਜਾਤ ਤਰੋਬਨ ਖਰੇ ਗੁਰੂ ਦੇ ਬਾਗ ਦੇ ਵਿੱਚ ਨਾਨਾ ਪ੍ਰਕਾਰ ਦੇ ਅੰਬਾਂ ਦੇ ਬੂਟੇ ਔਰ ਸਾਧ ਸੰਗਤ ਜੀ ਅਮਰੂਦਾਂ ਦੇ, ਨਾਸਪਾਤੀਆਂ ਦੇ, ਸੇਬਾਂ ਦੇ, ਭਾਂਤ ਭਾਂਤ ਦੇ ਬੂਟੇ ਖੜੇ ਹਨ। ਸੁਮਨਸ ਖਰੇ ਸ਼ੁਭਨ ਖਗ ਹਰੇ ਔਰ ਫੁੱਲਾਂ ਵਾਲੇ ਬੂਟੇ ਬੜੇ ਸੋਹਣੇ ਹਨ, ਪੰਛੀ ਆਪਣੇ ਗੀਤ ਗਾ ਰਹੇ ਨੇ, ਕੋਇਲਾਂ ਕੂਕ ਰਹੀਆਂ ਨੇ। ਸੰਗੀ ਮਨੁੱਖਨ ਸੰਗ ਬਖਾਨਾ ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੇਵੀ ਦਾਸ ਨੇ ਗੁਰੂ ਦਾ ਪ੍ਰਤਾਪ ਵੇਖਿਆ, ਰਾਜਿਆਂ ਮਹਾਰਾਜਿਆਂ ਨਾਲੋਂ ਵੱਧ ਕੇ ਸੋਭਾ ਵੇਖੀ, ਗੁਰੂ ਦੀ ਫੌਜ ਵੇਖੀ, ਗੁਰੂ ਦੇ ਬਾਗ ਬਗੀਚੇ ਵੇਖੇ, ਗੁਰੂ ਦਾ ਕਿਲਾ ਵੇਖਿਆ, ਗੁਰੂ ਦੀਆਂ ਫੌਜਾਂ ਵੇਖੀਆਂ ਤੇ ਵਜ਼ੀਰ ਦੇਵੀ ਦਾਸ ਆਪਣੇ ਨਾਲ ਦੇ ਬੰਦਿਆਂ ਨੂੰ ਕਹਿਣ ਲੱਗਾ, ਗੁਰ ਪ੍ਰਤਾਪ ਤੁਮ ਪਿਖੋ ਮਹਾਨਾ ਕਹਿਣ ਲੱਗਾ, ਤੁਸੀਂ ਸਿਆਣੇ ਹੋ, ਆ ਵੇਖ ਲੋ ਜੋ ਕੁਝ ਦਿਸ ਰਿਹਾ ਹੈ ਇਹ ਕੋਈ ਛੋਟੀ ਚੀਜ਼ ਨਹੀਂ ਹੈ, ਇਹ ਆਮ ਆਦਮੀ ਕੋਲ ਨਹੀਂ ਹੋ ਸਕਦਾ। ਗੁਰੂ ਗੋਬਿੰਦ ਸਿੰਘ ਕੋਈ ਗੈਬੀ ਸ਼ਕਤੀ ਦਾ ਮਾਲਕ ਹੈ, ਗੁਰੂ ਦਾ ਪ੍ਰਤਾਪ ਹੈ, ਗੁਰੂ ਦੀ ਕਲਾ ਹੈ, ਉਹ ਕਲਾ ਵਰਤ ਰਹੀ ਹੈ ਜਿਹੜੀ ਅਕਾਲ ਪੁਰਖ ਨੇ ਗੁਰੂ ਨੂੰ ਦੇ ਕੇ ਭੇਜਿਆ ਹੈ। ਛੱਡ ਅਨੰਦਪੁਰ ਤੇ ਇਤ ਆਏ ਅਨੰਦਪੁਰ ਸ਼ਹਿਰ ਛੱਡ ਕੇ ਗੁਰੂ ਜੀ ਇੱਥੇ ਪੌਂਟਾ ਸਾਹਿਬ ਆ ਗਏ ਨੇ। ਗਿਰੇ ਕਾਨਨ ਮਹਿ ਨਗਰ ਬਸਾਏ ਇੱਥੇ ਅਜਾਇਬ ਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਇਹ ਜੰਗਲ ਦੇ ਵਿੱਚ ਮੰਗਲ ਲਾਤੇ ਨੇ, ਇੱਥੇ ਬਿਲਕੁਲ ਜੰਗਲ ਸੀ ਪੌਂਟਾ ਸਾਹਿਬ ਜਿੱਥੇ ਮਹਾਰਾਜ ਨੇ ਵਸਾਇਆ ਤੇ ਉੱਥੇ ਕਿੰਨੀਆਂ ਰੌਣਕਾਂ ਲਾਤੀਆਂ ਨੇ। ਥੋੜੇ ਦਿਵਸਨ ਮਹਿ ਅਸਰਚਨਾ ਥੋੜੇ ਦਿਨਾਂ ਵਿੱਚ ਕੋਈ ਸਾਲ 6 ਮਹੀਨਿਆਂ ਦੇ ਵਿੱਚ ਇੰਨੀ ਰਚਨਾ ਕਰ ਦੇਣੀ। ਤੁਹਾਨੂੰ ਦੱਸਿਆ ਨਾ ਵੀ 12 ਦਿਨਾਂ 'ਚ ਕਿਲਾ ਬਣਾ ਦਾ, 12 ਦਿਨਾਂ 'ਚ ਤਾਂ ਸਾਧ ਸੰਗਤ ਜੀ ਰਸੋਈ ਨਹੀਂ ਬਣਦੀ। ਆਪਾਂ ਮਿਸਤਰੀ ਵਾੜ ਲੈਂਦੇ ਹਾਂ ਘਰ ਦੇ ਵਿੱਚ ਤੇ ਉਹਨੂੰ ਕਹੀਏ ਵੀ ਆ ਮੜ ਜਾ ਸਾਡਾ ਕਿਚਨ ਤਿਆਰ ਕਰ ਦੇ, ਉਹ ਕਹੇਗਾ ਵੀ 2 ਮਹੀਨੇ ਲੱਗਣਗੇ। ਹੈਂ
जे कोई वाशरूम बनाना हो कमरा बनाना हो छे महीने तक साल लग जाता मकान बनाने गुरु साहब जी का किला बन गया वह भी 12 दिन यह अगमी कला नहीं तो होर की है। तो कह रहा वजीर कहना थोड़े दिन एडा गुरु ने इथे रंग लाते ने एदा मतलब गुरु कोई अकाल पुरख की गैबी शक्ति है समाज प्यो बड सचना एना कठ है गुरु को इनी फौज है इन्ने घोड़े ने इना दल है भी 500 दे पठान ही गुरु ने भर्ती किते हुए ने सिखा दी फौज का कोई अंत नहीं है। ब्रिंद बहानी जह कह छाई गुरु की फौज थां थां ते खिलरी हुई है पौटे दे आले दुआले जिथे वेखो गुरु दी फौजा ही फौजा दिस दियां हन। श्री जमना तट सुंदर थाई जमना का किनारा बड़ा सुंदर है जमना का ए जड़ा किनारा साध संगत जी देखो कभी जम पौंडा साहब जेडे गए ने उन्होंने पता पौंटा साहब जमुना दे बिलकुल किनारे दे उत्ते है महाराज का किला किलोमीटर उपर चले जाओ तो इना जमुना शोर मचांदी है ना भी उत्थे तुसी कन फट जांदे इना जोर ना शां शां पानी करदा ते किलोमीटर थले आ जाओ उत्थे भी शां शां करदा पर जिथे पौंटा साहब है उत्थे जिन्नी मर्जी भर के चलदी होवे आवाज नहीं आउंदी पानी दी उहदा कारण की है पातशाह उत्थे दसम ग्रंथ साहब की रचना करया करदे सन जदों दसम की बाणी रचदे सन ते भाई मनी सिंह लिखदे सन ते ओ आवाज आउंदी सी छां छां पानी दी ते महाराज कहंदे जमुना रौला ना पा ते अज ताई देख लो 300 साल हो गए ने जमुना बिलकुल उत्थे शांत होके वगदी है किलोमीटर उपर चले जाओ छां छां करदी है किलोमीटर होर थले आ जाओ ते छां छां करदी है उन्ना क एरिया जिहड़ा महाराज दे दरबार दा किलोमीटर दा उत्थे बिलकुल शांति है। सो ए गुरु दी कला वजीर देवीदास अपने साथियां नूं दस रहा है। इहदे आदिक कह कर चल जावत कहंदे इस तरह कहंदे होए आपस विच गल्लां बातां करदे होए सतगुर कीरत सबन सुनावत गुरु दा जस सारिआं नूं सुणांदा जा रहा है। पहुंचे सैल पतन जह डेरा राजा भीम चंद बाई धार दे राजे जिथे अपना डेरा पाई बैठे सन वजीर देवीदास उथे जा पहुंचया सब निरदय संदेह बडेरा ते अगे उड़ीक रहे सन भी देवीदास की खबर लैके आउंदा मन विच उहनां दे शंका सी भी पता नहीं गुरु साहब ने रस्ता देना है जा नहीं देना। हां जी कलगी दर मग देहे के नहीं गुरु गोबिंद सिंह जी रस्ता देणगे के नहीं सानू बरात नू फौज नू लंघन देणगे के नहीं देणगे दल विशाल को सुंदर पाही गुरु दी फौज गुरु दा दल बहुत ज्यादा ते मन विच डर भी है राजियां दे भी जे असी लंघे लड़ाई हो गई ते बहुत नुकसान दोवां पासिआं दा होवेगा। केतक कह गुरु बरबीर पिछो कई कहंदे सी राजे गुरु बड़ा सूरमा है गुरु बड़ा जंगी जोधा है दलेर है बड़ा लड़न तो टलदा नहीं ते तीर मारदा सत सत को ते तीर मार करदे ने गुरु कला ही बड़ा है ते गुरु दे नाल जोधे भी बड़े हन किम हो ना उलंघन देहे बहीर राजे पहला ही गल्लां कर रहे सी ओ बड़ा सूरमा है उन्हें साड़ी फौज नहीं लंघन देनी निरपैर है ते है जे बड़ जोधा कहंदे जेड़े वड्डे जोधे हुंदे ने ओ किसे तो डरदे नहीं हुंदे जोधा हुंदा ही ओ निरपाओ होवे जेदे मन च पै ओ जोधा नहीं हुंदा गनहे ना बहुत करहे रण क्रोधा ते जेड़ा सूरमा हुंदा ओ बहुतियां थोड़ियां दी गिणती नहीं करदा जदों वेखदे जंग दा मौका तो ओ कल्ला ही भावे लखां नाल डट जावे ते गुरु गोबिंद सिंह इस तरह दा जोधा है ओने कदी भी लड़ाई तो पिठ नहीं विखानी पौन तिन को कर ऊपर मग के फिर उन्हां दा घर जेड़ा रस्ते दे बिलकुल उत्ते जिथों असी लंघना जेड़ा घाट असी पार करना जमुना दरिया नूं उसे जगह ते गुरु दी छाउणी है होर एक किलो 2 किलोमीटर भी दूर होवे ना तां वी हुंदा जिथों असी लंघना बिलकुल ऐन उथे गुरु बैठा होया है। कहे निरपन की तजहे ना पग के कहंदे साडे आखे गुरु ने राह नहीं छड़ना गुरु ने भजना नहीं गुरु भजना सिखिया ही नहीं ओदा लड़ना जानदा है। शस्त्र धारियां ने मह अत श्रेष्ठ गुरु गोबिंद सिंह अज तक दे जिन्ने भी शस्त्र धारी होए ने जां इस जमाने च जेड़े शस्त्र धारी ने
ਉਹਨਾਂ ਵਿੱਚੋਂ ਸ੍ਰੇਸ਼ਟ ਯੋਧਾ ਹੈ। ਦੇਗ ਤੇਗ ਕੇ ਧਨੀ ਸੋ ਜੇਸ਼ਟ, ਉਹ ਦੇਗ ਦਾ ਵੀ ਧਨੀ ਹੈ ਔਰ ਤੇਗ ਦਾ ਵੀ ਧਨੀ ਹੈ। ਦੇਗ ਤੇਗ ਜਗ ਮੈਂ ਦੋ ਚਲੈ, ਰਾਖ ਆਪ ਮੋਏ ਔਰ ਨਾ ਦਲੈ। ਗੁਰੂ ਦੇਗ ਤੇਗ ਦਾ ਧਨੀ ਹੈ। ਇਹਦੇ ਆਤਕ ਬੋਲਤ ਮਿਲ ਕਰ ਕਿਆ, ਇਸ ਤਰ੍ਹਾਂ ਦੀਆਂ ਗੱਲਾਂ ਸਾਧ ਸੰਗਤ ਜੀ ਰਾਜੇ ਪਹਿਲਾਂ ਹੀ ਬੋਲ ਰਹੇ ਸਨ। ਮਨੈ ਪਰਬਤੀ ਸੰਸਾ ਤਰ ਕਿਆ, ਪਹਾੜੀ ਰਾਜੇ ਆਪਣੇ ਮਨ ਚ ਸੰਸਾ ਲਈ ਬੈਠੇ ਸਨ ਬਈ ਹੁਣ ਪਤਾ ਨੀ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਰਾਹ ਦੇਣਾ ਜਾਂ ਨਹੀਂ ਦੇਣਾ। ਇਤਨੇ ਮੈਂ ਵਜ਼ੀਰ ਚਲ ਆਏ, ਇਤਨੇ ਨੂੰ ਸਾਧ ਸੰਗਤ ਜੀ ਵਜ਼ੀਰ ਦੇਵੀ ਦਾਸ ਆ ਪਹੁੰਚਿਆ। ਗੁਰਬਚ ਸੁਣਦੇ ਦਲ ਉਮਡਾਏ, ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਲ ਬਾਰੇ, ਗੁਰੂ ਸਾਹਿਬ ਦੀ ਫੌਜ ਬਾਰੇ ਸੁਣਨਾ ਚਾਹੁੰਦੇ ਹੈ ਤੇ ਪੁੱਛਦੇ ਹਨ। ਨਹੀਂ ਪੰਥ ਹਿਤ ਜਾਣੇ, ਦੇਵੀ ਦਾਸ ਨੂੰ ਪੁੱਛਦੇ ਹੈ ਵਜ਼ੀਰ ਜੀ ਸੁਣਾਓ ਕੀ ਖਬਰ ਲੈ ਕੇ ਆਇਓ, ਗੁਰੂ ਨੇ ਸਾਨੂੰ ਜਾਣ ਦਾ ਰਸਤਾ ਦਿੱਤਾ ਜਾਂ ਨਹੀਂ ਦਿੱਤਾ। ਲਰੇ ਕਿ ਨਹੀਂ ਮੇਲ ਕੋ ਠਾਣੇ, ਆ ਗੁਰੂ ਸਾਡੇ ਨਾਲ ਮੁਲਾਕਾਤ ਕਰੇਗਾ, ਪ੍ਰੇਮ ਬਣਾਏਗਾ ਕਿ ਲੜੇਗਾ, ਉਹਦਾ ਕੀ ਇਰਾਦਾ ਹੈ? ਇਹ ਜਦੋਂ ਪੁੱਛਿਆ ਤਾਂ ਦੇਵੀ ਦਾਸ ਨੇ ਜੋ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਉਹ ਰਾਜਿਆਂ ਨੂੰ ਸਾਫ ਸਾਫ ਸੁਣਾ ਦਿੱਤਾ। ਕਹਿਣ ਲੱਗਾ ਵੀ ਗੁਰੂ ਨੇ ਰਸਤਾ ਕੋਈ ਨਹੀਂ ਦੇਣਾ। ਗੁਰੂ ਕਹਿੰਦਾ ਵੀ ਜਿਹੜਾ ਇਰਾਦਾ ਘਰੋਂ ਲੈ ਕੇ ਆਇਓ ਨਾ ਲੜਨ ਦਾ, ਉਹ ਪੂਰਾ ਕਰਕੇ ਜਾਓ, ਲੜ ਕੇ ਲੰਘ ਜਾਓ, ਉਦਾਂ ਨਹੀਂ ਮੈਂ ਲੰਘਣ ਦਿੰਦਾ। ਸੋ ਇਹ ਗੱਲ ਸੁਣ ਕੇ ਰਾਜਾ ਭੀਮ ਚੰਦ ਅਤੇ ਉਹਦੇ ਸਾਰੇ ਦਰਬਾਰੀ ਜਿਹੜੇ ਹਨ ਸਾਧ ਸੰਗਤ ਜੀ, ਉਹ ਫਿਰ ਗੁਰੂ ਸਾਹਿਬ ਵਾਲਾ ਆਪਣੇ ਵਜ਼ੀਰ ਨੂੰ ਭੇਜਣਗੇ, ਬੇਨਤੀ ਕਰਨਗੇ। ਫਿਰ ਮਹਾਰਾਜ ਇੰਨਾ ਮੰਨਣਗੇ ਵੀ ਜੇ ਬਰਾਤ ਲੈ ਕੇ ਜਾਣੀ ਹੈ ਸਾਰੇ ਲੰਘ ਜਾਓ, ਫੌਜ ਨਹੀਂ ਜਾਣ ਦਿੰਦੇ ਅਸੀਂ, ਫੌਜ ਲੜ ਕੇ ਲੰਘੇਗੀ। ਫਿਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਲੜਕਾ ਜਿਹੜਾ ਸੀ ਨਾ ਵਿਆਹ ਵਾਲਾ ਸਿਹਰਿਆਂ ਵਾਲਾ ਮੁੰਡਾ ਅਜਮੇਰ ਚੰਦ ਅਤੇ ਪੰਜ ਦਸ ਬੰਦੇ ਵਜ਼ੀਰ ਦੇਵੀ ਦਾਸ ਵਗੈਰਾ, ਉਹ ਤਾਂ ਇਸ ਰਸਤੇ ਥਾਣੀ ਭੇਜੇ ਅਤੇ ਆਪ ਦੂਰੋਂ ਵਾਲਾ ਪਾ ਕੇ ਫੌਜ ਲੈ ਕੇ ਰਾਜਾ ਭੀਮ ਚੰਦ ਸ੍ਰੀਨਗਰ ਗੜਵਾਲ ਪਹੁੰਚਿਆ। ਉਹ ਕਥਾ ਅੱਗੇ ਆਪਾਂ ਸਰਵਣ ਕਰਾਂਗੇ। ਜਿਹੜਾ ਪੰਘਾਣੀ ਦਾ ਜੰਗ ਹੋਇਆ ਸੀ ਨਾ, ਇਹ ਉਹਦੀ ਭੂਮਿਕਾ ਬੱਜ ਰਹੀ ਹੈ, ਉਹਦੀ ਤਿਆਰੀ ਹੋ ਰਹੀ ਹੈ। ਕਲਗੀਧਰ ਪਾਤਸ਼ਾਹ ਨੇ 14 ਜੰਗਾਂ ਲੜੀਆਂ ਨੇ। ਸਭ ਤੋਂ ਪਹਿਲਾ ਜੰਗ ਜਿਹੜਾ ਉਹ ਪੰਘਾਣੀ ਪਾਉਂਟਾ ਸਾਹਿਬ ਦੇ ਲਾਗੇ ਸਤਿਗੁਰੂ ਜੀ ਨੇ ਲੜਿਆ ਹੈ। ਉਹ ਕਥਾ ਆਪ ਜੀ ਅੱਗੇ ਸਰਵਣ ਕਰੋਗੇ, ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆ ਪ੍ਰਾਣਨਾਥ ਅਨਾਥ ਸਖੇ ਦੀਨ ਦਰ, ਹੇ ਸਮਰਾਥ ਅਗੰਮ ਪੂਰਨ ਮੋਏ ਮਾਇਆ, ਅੰਧ ਕੂਪ ਮਹਾ ਭਿਆਨ ਨਾਨਕ, ਆਏ ਪ੍ਰਭ ਸਰਣਾਗਤੀ ਕਿਰਪਾ ਨਿਤ ਤੇ, ਏਕ ਅੱਖਰ ਹਰ ਮਨ ਬਸਤ ਨਾਨਕ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ।